दूजे सैमी दी टीमां भी तैयार पर तैयार रहणगे जी। कैमरे सामने दवानखेड़ी टीम आ जी, शेरू ढाबा ते संधीर पंजाबा बई सैफली अर्गे, राजू अर्गे, सोनू अर्गे, गौरी अर्गे आ गए कैमरे सामने। दूजे पासे टीम हैगी है जी हरायपुर की, मखण अर्गे, जस्सी अर्गे, जसन अर्गे आ गए, उधर हरजीत साउंदिया ते सुरेश राम को जस्सा हर गया, मेरे अजीम तीतरों नहीं आया बई। जस्सा हर गया वीरे, हर गया जी सत्ते नूं पिछला मैच क्वार्टर मैच बई। जस्सा हर गया भरे, हर गया जी जस्सा हर गया भाई। बहुत वधिया मैच जिहड़ा खेड दे मैदान च खेलदा जा रहा, इधरले पासे मैं देख रहा भी सेंटर दे उत्ते रामकोट मैच चल रही है वीरे, दसा हर गया जी हर गया वीरे। इधर मैं तक रहा भी सेंटर दे विच जिहने हुण बाल हो रही है और नाल खब्बे पासे है जिहने मानसा दे कहिंदे दसौंदी है पिंड तों हरजीत संध्या होया मुंडिया दी है। दूजे पासे मखण खेलदा है जस्सी बन गए है, मुंडे कहिंदे जशन बन के खेल रहे ने है। आओ कमाल दा मुकाबला जिहड़ा शुरू हो चुक्या है, मैच क्वार्टर देख लो शुरू होने लग्या, तीन लग्या कप का फैसला हो, देखो मारी हुई है बिजल, देखो रेफरी ने दर्शक लगे ने ताड़ियां लाउण, देखो और दोनों टीमां ही लाउण गईयां जोर पूरा ते मार लई कमल जयपुर नहीं आया वीरे, कौन देखो कौन बाद चीता नहीं आया जी, जस्सा हार गया वीरे सत्ते नु हार गया रिकॉर्ड नु भाई, जिले बठिंडे ते जिले फाजिल करे टीमां दे दरम्यान खेडा जा रहा है। आई ओकेश एक वारी नंबर सांझे कर दी, दो इधर इधरले पासे हाले खाता जिहड़ा नहीं खुलिया है, दो ते जीरो भी टक्कर है, दो नंबर जिहड़े मेरे मित्रों मैं तक रहा भी है हर रायपुर की टीम दे, और इधरले पासे हाले खाता जिहड़ा नहीं खुलिया है भी रण जितन नू सूरमा हर कमर हे चौंटी हर गया वीरे, अंकित नहीं आया जी हमेशा दोस्तों भाई जिहड़ा पहली दी गेम लिपड़ी प्रेस कुमार बिल्कुल बिल्कुल वीरे हमेशा दोस्तों भाई जिहड़ा पहला कर दे बार पहले दो पॉइंट जिहड़े हर रायपुर की टीम दे खाते विच जा जुड़ गए ने, और तीजा नंबर जोड़न लई मुंडे कहिंदे तैयार वर तैयार है, देखांगे तीजा नंबर हुण कौन जोड़ के ते धक्कन करवावेगा, किहड़ा खिलाड़ी जोड़दा नंबर अपनी टीम दे लई है, इत्थे वक्त ने फैसले करने है भी लगदी जवानी चंगी है हसदी ते खेड़दी है, और जचदा बुढ़ापा जे सियाणी गल करेगा कि इज्जत कुवारी है भाई जिहड़ी डर रखे मापिआं दा ते सूरमे दी शोभा जे मैदाने जंग लड़ेगा, आ सूरमे दी शोभा जे मैदाने जंग लड़ेगा, जंग जारी है पर फैसले कौन सुनाउंदा है, इह ते रब ने फैसले करने है। इधरले पासे कहिंदे ढाबा बनाया होया है, दुनिया तकदी है मुंडे दी खेड करांदी है, इक पासे सोनू आ दवान खेड़ वाला और सोनू दे पिछा तालिबान दी दुनिया दा कदे मन्निया परमन्निया डिफेंसर है दवान खेड़े पिंड दा राजू जिहड़े हुण बाद ढाबा दे शेरू नूं फड़ाई है, और नाल सज्जे पासे है पंजाबे पिंड दा सुधीर खेड़दा है ते नाल मुंडा कहिंदे सैफली है, आओ बल्ले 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 होई पई है, गलती कर गया खिलाड़ी ते नंबर फिर हर रायपुर दी टीम दे खाते विच है, ती इकड़ा दे घर पुत्त पुत्ता घर पुत्रे है ते इकड़ा दे घर धी है धीआं घर दोतरे है, इकड़ा दे घर इक ते ओह वी जाए मर कौण आखे साहिब नूं इंज नहीं है, इउं कर कौण आखे साहिब नूं इंज नहीं है इउं कर, लो नंबर कहिंदे तीजा जुड़ गया है, आओ ही सर्व जिहड़ी फेर है आओ खेड़ दे मैदान ते दस्सी करन दे लई तैयार बर तैयार है, तीन ते जीरो दा मुकाबला जी 12 ਦਾ ਵਧੀ ਗਿਆ। ਮੈਂ ਤਾਂ ਬਹੁਤ ਉੱਪਰੋਂ ਵੀ ਜ਼ੋਰ ਲਾਤਾ ਦੇ ਸਾਰਿਆਂ ਨੇ, ਚਲੋ ਚੱਲਣ ਦੇ ਨਹੀਂ ਕਰਦਾ ਲੱਗਦਾ।
ਹਾਂਜੀ ਹਾਂਜੀ ਇਹ ਪਹਿਲਾ ਸੈਮੀ ਆ ਪਹਿਲਾ ਸੈਮੀ ਵੀਰੇ ਸਕੋਰ ਕਰਦੇ ਆ ਪਤਾ ਵੀਰੇ ਮਣੀ ਸੀਵੀਆਂ ਕਰਦੇ ਆ ਮੈਂ ਜੀ ਸੈਮੀ ਫਾਈਨਲ ਆ ਪਹਿਲਾ ਸੈਮੀ ਵੀਰੇ ਚਾਰ ਉਧਰ ਮੇਰੇ ਹਿਸਾਬ ਨਾਲ ਚਾਰ ਸੁਰੇਖ ਦੇ ਆ ਇੱਧਰ ਜੀਰੋ ਆ ਵੀਰੇ ਦਿਵਾਨ ਖੇਡਦੀ ਸ਼ੇਰੋ ਦੀ ਜੱਸਾ ਤਾਂ ਹਰ ਗਿਆ ਵੀਰੇ ਹਰ ਗਿਆ ਜੱਸਾ ਸੱਤੇ ਨੂੰ ਹਰ ਗਿਆ ਲਵੀ ਜੀ ਸ਼ੇਰੇ ਪੰਜਾਬ ਫੈਡਰੇਸ਼ਨ ਵਾਲੀਬਾਲ ਲਾਈ ਫੇਸਬੁੱਕ ਜੌਂਟੀ ਹਰ ਗਿਆ ਚੈਣੇ ਵਾਲ ਚਾਹੀ ਸ਼ੇਰੂ ਨੂੰ ਹਰ ਗਿਆ ਜੀ ਜੌਂਟੀ ਤੋਂ ਪ੍ਰਬੰਧ ਬੜੇ ਤਗੜੇ ਕੀਤੇ ਮੁੰਡਿਆਂ ਨੇ ਤੇ ਮੈਚ ਦੀ ਰੱਬ ਦੀ ਕਿਰਪਾ ਦੇ ਨਾਲ ਆਓ ਮੇਰੇ ਮਿੱਤਰ ਬੜੇ ਟਾਪ ਦੀ ਖੇਡੇ ਗਏ ਆ ਕਿਉਂਕਿ ਸਿਆਣੇ ਕਹਿੰਦੇ ਆ ਵੀ ਇਹ ਜਿਹੜੀਆਂ ਨੀਤਾਂ ਨੂੰ ਮਰਾਦਾਂ ਹੁੰਦੀਆਂ ਨੇ ਆ ਪ੍ਰਬੰਧਕ ਭਰਾਵਾਂ ਨੇ ਇੱਕ ਸੱਚੀ ਨੀਤ ਦੇ ਨਾਲ ਜਿਹੜਾ ਕੱਪ ਕਰਵਾਇਆ ਹੈ ਔਰ ਸੱਚੇ ਪਾਤਸ਼ਾਹ ਪਰਮਾਤਮਾ ਨੇ ਲਕੋਗੇ ਦੀ ਕੁਝ ਨਹੀਂ ਰੱਖਿਆ ਬੜਾ ਟਾਪ ਦਾ ਮੇਲਾ ਜਿਹੜਾ ਸਮਾਪਤੀ ਵੱਲ ਵੱਧਦਾ ਤੁਰਿਆ ਜਾ ਰਿਹਾ ਇਸ ਤੋਂ ਬਾਅਦ ਆਪਣੇ ਕੋਲ ਇੱਕ ਫਾਈਨਲ ਮੈਚ ਇੱਕ ਸੈਮੀ ਫਾਈਨਲ ਇਹ ਦੋ ਮੈਚ ਜਿਹੜੇ ਆਪਣੇ ਕੋਲ ਬਾਕੀ ਰਹਿੰਦੇ ਨੇ ਤੇ ਫਿਰ ਮੇਰੇ ਯਾਦਾਂ ਛੱਡ ਜਾਣੀਆਂ ਔਰ ਕਿਸੇ ਨੇ ਕਹਿਣਾ ਵੀ ਰਾਏ ਸਰੀਏ ਜੱਸੇ ਨੇ ਬੜਾ ਤਗੜਾ ਪ੍ਰਦਰਸ਼ਨ ਕੀਤਾ ਹੈ ਚੱਲਦੇ ਟਾਈਮ ਦਾ ਤੂੰ ਵੀ ਸੋਨਿਆਂ ਦੀਆਂ ਵੱਡਾ ਮਾਲਾ ਖੱਬੀ ਖਾਣ ਖਵਾਉਣਾ ਹੈ ਆਪਣੇ ਆਪ ਨੂੰ ਟਿਕਾਣੇ ਲੱਗ ਜਾਣ ਉਧਰ ਹਰ ਰਾਏਪੁਰ ਵਾਲਾ ਕਦੇ ਮੱਖਣਾ ਮੇਰੇ ਮਿੱਤਰੋ ਵੀ ਮੁੜ ਤੋਂ ਮੁੜਕੀ ਹੋ ਗਿਆ ਲੱਗਿਆ ਜੋਰ ਚੋਬਰਾਂ ਦਾ ਤੇ ਕੰਟਾ ਵੀ ਚੋਬੜਾ ਆਓ ਜਿਸਮ ਕਠੋਰ ਚੋਬਰਾਂ ਦਾ ਇਧਰਲੇ ਪਾਸੇ ਦਸੌਂਦੀ ਜਿਹੜਾ ਹਰਜੀਤ ਹੈ ਉਹ ਕਿਸ ਕਿੰਨੇ ਚਾਰ ਤੇ ਸਤਿ ਸ੍ਰੀ ਅਕਾਲ ਜੀ ਨਵੀਂ ਮਗਾਲਾ ਜੀ ਸਤਿ ਸ੍ਰੀ ਅਕਾਲ ਜੀ ਕਿੰਨੇ ਸਕੋਰ ਕਿੰਨੇ ਆ ਬਾਈ ਨਵੀਂ ਮਗਾਲਾ ਕਮੈਂਟਰੇਟਰ ਵੈਲਕਮ ਵੈਲਕਮ ਵੀਰੇ ਅਜੀਮ ਬਾਈ ਨਹੀਂ ਆਇਆ ਜੀ ਅਜੀਮ ਨਹੀਂ ਥਾ ਬਾਈ ਚਾਰ ਸੁਰੇਖ ਦੇ ਵੀਰੇ ਇੱਕ ਸ਼ੇਰੂ ਦਾ ਜੀ ਸ਼ੇਰੂ ਇੱਕ ਸੁਰੇਖ ਰਾਮਕੋਟ ਚਾਰ ਯੂਪੀ ਸ਼ਾਸਤਰੀ 13 ਨੂੰ ਆਊਗਾ ਵੀਰੇ 13 ਨੂੰ ਮੇਰੇ ਹਿਸਾਬ ਨਾਲ ਆਊਗਾ
ਉਹਦੇ ਬਾਰੇ ਵੀ ਤੈਨੂੰ ਕੱਲ ਨੂੰ ਮੈਂ ਕਹਿੰਦਾ ਜਾਣਾ ਹੀ ਹੋਊਗਾ ਤਾਂ ਪੁੱਛੂ ਬਾਕੀ ਮੈਂ 100% ਤਾਂ ਜਾਣਾ ਹੀ ਆ ਅਗਲਾ ਸੈਮੀ 7 ਵਰਸ ਬਾਬਾ ਲਗਾਣਾ ਬਿਲਕੁਲ ਜੀ ਬਿਲਕੁਲ ਜੱਸਾ ਹਾਰ ਗਿਆ ਵੀਰੇ ਹਾਰ ਗਿਆ ਜੀ ਛੋਟੂ ਮਾਜਰਾ ਹਾਰ ਗਿਆ ਬਾਈ 7 ਸੇ ਬਹੁਤ ਵਧੀਆ ਮੈਚ ਆ ਔਰ ਜਿੰਨੇ ਵੀ ਲਾਈਵ ਵਾਲੇ ਵੀਰ ਪੁੱਜੇ ਅੱਜ ਦੇ ਸਕੇਟ ਟੂਰਨਾਮੈਂਟ ਦੇ ਵਿੱਚ ਸਾਰੇ ਲਾਈਵ ਵਾਲੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਕੀਤਾ ਜਾਂਦਾ ਹੈ ਅੱਜ ਦੇ ਸਕੇਟ ਟੂਰਨਾਮੈਂਟ ਦੇ ਵਿੱਚ ਜਿੰਨੇ ਦੀ ਸੰਗਤ ਆਈ ਇਕੱਲੇ ਇਕੱਲੇ ਵੀਰ ਦਾ ਆਪਾਂ ਜਾ ਕੇ ਵੀ ਦੇਣ ਨਹੀਂ ਦੇ ਸਕਦੇ ਜਿਹੜੇ ਭਰਾਵਾਂ ਨੇ ਪਹਿਲੇ ਰਾਊਂਡ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਵੱਡੀ ਰੌਣਕ ਲਾ ਰੱਖੀ ਹੈ ਅੱਜ ਦੇ ਸਕੇਟ ਟੂਰਨਾਮੈਂਟ ਉਹ ਚੱਲ ਪਿਆ ਢਾਬਾ ਵਾਲਾ ਚੱਲ ਪਿਆ ਢਾਬਾ ਵਾਲਾ ਆਊ ਆਊ ਵੀਰੇ ਯੂਪੀ ਆਊ ਚਨੇਰ ਜੀ ਜੁੱਤਾ ਵਪਾਰ ਹੈ ਜੀ ਵੀ ਜੇਬਾਂ ਵਿੱਚ ਭਰੇ ਤੇਰੇ ਮਿਹਣੇ ਅਲੜੇ ਆ ਰੱਬ ਦੇ ਹੁੰਦੇ ਆ ਲੈਣੇ ਦੇਣੇ ਅਲੜੇ ਆ ਤੇ ਆਖਰੀ ਹੁੰਦੀ ਸੀ ਵੇਲਾ ਵੇਲਾ ਜੱਟ ਨੂੰ ਉਹੀ ਦੇਖ ਲੈ ਟਿਕਾਣੇ ਗੱਲ ਲਾ ਗਿਆ ਆਹ ਸੱਤੇ ਸੇ ਹਾਰ ਗਿਆ ਸੱਤੇ ਸੇ ਬਈ ਕੰਧ ਤੇ ਆ ਵੱਡੀ ਸੂਈ ਤੇ ਆ ਯਾਰਾਂ ਦਾ ਟਾਈਮ ਆ ਗਿਆ ਆਹ ਜੱਟ ਧਰਨੀ ਕਲਾਜ ਜਾਵੇ ਕੰਧ ਤੇ ਓਏ ਪੰਜਾਬੇ ਵਾਲਾ ਪੰਜਾਬੇ ਵਾਲਾ ਸੁਧੀਰ 3-4 ਹੋ ਗਏ ਵੀਰੇ ਸੁਧੀਰ ਆ ਇੱਕ ਸਾਲ ਕਦੇ ਖੇਤਰੀਆਂ ਦੇ ਵੱਡੇ ਕੱਪ ਨੂੰ ਮੁੰਡੇ ਨੇ ਵਾਸ਼ਿੰਗ ਮਸ਼ੀਨ ਜਿੱਤੀ ਹੈ ਇਹਦੀ ਮੁੰਡਾ ਕਦੇ ਪਿਉਟੀ ਦਾ ਮੱਲ ਬਣ ਗਿਆ ਭੋਰਾ ਬਾਡੂ ਇਹ ਟਿਊਬਰ ਦੇ ਕਦੇ ਪਿੰਡੇ ਦੇ ਮਾਸ ਨਹੀਂ ਨਜ਼ਰ ਆਉਂਦਾ ਵੱਡੀ ਮਿਹਨਤ ਹੈ ਮੁੰਡੇ ਦੀ ਲੈ ਵੀ ਇੱਕ ਤਾਂ ਨੰਬਰ ਦੀ ਹੋਰ ਜੋੜੇ ਨਾ ਪੰਜਾਬੇ ਵਾਲਾ ਇਸੇ ਤਰ੍ਹਾਂ ਦੀ ਕੋਈ ਬਾਂਹ ਲਾ ਕੇ ਤੇ ਲੋਕਾਂ ਨੇ ਗੱਲਾਂ ਕਰਨੀਆਂ ਵੀ ਮੁੰਡਾ ਤਗੜਾ ਉਹ ਬਾਲ ਮੱਖਣਾ ਤੇਰੇ ਜੁੱਟਾਂ ਤੇ ਲਾਦੀ ਆ ਤੇ ਜੇ ਹੁਣ ਬਦਲਾ ਲਵੇ ਸਵਾਦ ਤੇ ਫੇਰਾ ਤੇ ਜਾਂ ਫਿਰ ਰਾਮ ਕੋਟੀਏ ਨੂੰ ਕਹਿ ਵੀ ਤੈਨੂੰ ਜਿਹੜੀ ਗੱਲ ਕਰਕੇ ਸੱਦਿਆ ਨਾ ਉਹ ਕੰਮ ਹੁਣ ਕਰਕੇ ਦਿਖਾਉਣਾ ਪਊਗਾ ਉਹ ਜੋਰ ਤੇ ਲਾਉਣਾ ਪਊਗਾ ਬਾਲਾਂ ਲਾਉਣੀਆਂ ਪੈਣਗੀਆਂ 3-4 ਆ ਵੀਰੇ 3 ਸ਼ੇਰੂ 4 ਸੁਰੇਸ਼ ਰਾਮ ਕੋਟ ਆਹ ਸੈਮੀਫਾਈਨਲ ਮੁਕਾਬਲਾ ਜਿਹੜਾ ਉੱਪਰੀ ਦੀ ਧਰਤੀ ਤੇ ਮੇਰੇ ਮਿੱਤਰੋ ਖੇਡਿਆ ਜਾ ਰਿਹਾ ਹੈ ਵੇਖਾਂਗੇ ਕਿਹੜੀ ਟੀਮ ਸਭ ਤੋਂ ਪਹਿਲਾਂ ਫਾਈਨਲ ਦੇ ਵਿੱਚ ਜਾ ਕੇ ਬੱਲੇ ਬੱਲੇ ਕਰਾਵੇਗੀ ਹਰ ਰਾਏਪੁਰੀਆ ਮੱਖਣ ਬਾਬੇ ਲਜਾਣੇ ਚ ਕਾਲਾ ਕਰਾੜ ਤੇ ਬਾਬਾ ਕੌੜਾ ਲੱਗਦਾ ਗਰਾਊਂਡ ਸੱਖਣਾ ਹੁਣ ਕਰਖਾ ਕੀ ਵੱਖਰੀ ਦੀ ਗੱਲ ਮੱਖਣਾ ਹੁਣ ਕਰਖਾ ਕੋਈ ਵੱਖਰੀ ਦੀ ਗੱਲ ਮੱਖਣਾ ਆ ਪਹਿਲਾ ਸੈਮੀ ਆ ਵੀਰੇ ਬਾਬਾ ਆਪਣਾ ਹਾਂਜੀ ਲਿਆਓ ਜੀ ਮਿੰਦਰੀ ਚੱਕ ਲਾ ਗਲਾਸ ਕਾਲਾਪੁਰਾ ਬਾਬਾ ਜੀ ਗਲਾਸ ਦਿਓ ਜੀ ਗਲਾਸ ਦੇ ਦਿਓ ਖਾਲੀ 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 ਗਲਾਸ ਹਾਂਜੀ ਸਕੋਰ 3-4 ਆ ਦੋਸਤ 3 ਇੱਧਰ 4 ਉੱਧਰ ਚੱਲ ਕੋਈ ਨਹੀਂ ਬਾਬਾ ਲਗਾਉਣ ਦਾ ਅਗਲਾ ਮੈਚ ਆ ਜੀ ਪੀ ਕੇ ਦਿੰਦੇ ਬਾਬਾ ਜੀ ਕਿਹੜਾ ਐਂ ਦੇਖ ਲਓ ਤੁਹਾਡਾ ਗਲਾਸ ਰਲ ਨਾ ਜਾਵੇ ਉਹ ਦਰਲਾ ਲੰਘ ਗਿਆ ਚੱਲ ਸਚਿਨ ਸਹਾਰਨਪੁਰ ਨਹੀਂ ਆਇਆ ਵੀਰੇ ਕਿੰਨੇ ਹੋ ਗਏ ਪੰਡ ਜੀ ਚਾਰ ਦੋ ਆ ਜੀ 4-2 ਵੀਰੇ 4 ਸੁਰੇਸ਼ ਰਾਮਕੋਟ 2 ਸ਼ੇਰੂ ਢਾਬਾ ਜਵਾਕ ਨੀ ਹੈਗਾ ਨਿੱਟ ਤੇ ਥੱਲੇ ਆਉਣਾ ਬਈ ਜਵਾਕ ਨੀ ਹੈਗਾ ਨਿੱਟ ਤੇ ਉਹਨਾਂ ਥੱਲੇ ਆਹੋ ਗੌਰੀ ਆ ਦਵਾਨ ਖੇੜਿਆ ਵਾ ਕਹਿੰਦੇ ਨਿੱਟ ਤੇ ਜਵਾਕ ਆ ਮੈਂ ਉਹਨਾਂ ਦੇ ਥੱਲੇ ਆਹੋ ਚੀਤਾ ਨਹੀਂ ਆਇਆ ਵੀਰੇ ਚੀਤਾ ਨਹੀਂ ਆਇਆ ਜੀ ਰਾਏਪੁਰ 'ਚ ਬਾਹਰੋਂ ਸੁਰੇਸ਼ ਰਾਮਕੋਟ ਅਤੇ ਹਰਜੀਤ ਦਸਾਉਂਦੀ ਆ ਮੈਚ ਪੂਰਾ ਟੌਪ ਦਾ ਲੱਗਣਾ ਵੀਰੇ 5-2 ਹੋ ਗਏ ਮੇਰੇ ਹਿਸਾਬ ਨਾਲ 2-5 ਚੇਂਜ ਆ ਜੀ 2 ਸ਼ੇਰੂ 5 ਸੁਰੇਸ਼ ਦੀਪ ਕੰਬੋਜ ਬਿਲਕੁਲ ਬਿਲਕੁਲ ਜੀ ਦੀਪ ਕੰਬੋਜ ਮੈਂ ਪਹਿਲਾਂ ਹੀ ਕਹਿੰਦਾ ਵੀ ਗੌਰੀ ਪੁਰਾਣਾ ਪਲਿਆਰਾ ਬਹੁਤ ਬਈ ਕਾਦੀ ਛੋਟਾ ਮੁੰਡੇ ਦਾ ਗੇਮ ਦਾ ਬਹੁਤ ਤਗੜੀ ਗੇਮ ਦਾ ਮਾਲਕ ਆ ਬਈ ਤਿੰਨ ਪੰਜ ਹੋ ਗਏ ਥੋੜ੍ਹੀ ਜਿਹੀ ਆਉਡਰ ਆਂਗੀ ਵੀਰੇ ਨਹੀਂ ਕਾਦੀ ਛੋਟਾ ਹਾਈਟ ਹੀ ਛੋਟੀ ਆ ਮੁੰਡੇ ਦੀ ਬਈ ਕੋਈ ਨਾ ਬੋਲਿਆ ਵੀ ਲੈ ਜਾ ਰੱਖਦਾ ਜੀ
यूपी तो कोई टीम नहीं आई वरे अजीब भी नहीं आया जी ठीक है जी समर राणा जी हेलो नाल दसवीं पॉइंट कितने कितने पॉइंट आ गए चार तीन अठ अच्छा पांच तीन है जी पांच तीन का मुकाबला बहुत बढ़िया मैच खेला जा रहा है चार पांच हो गए भाई बहुत चार पांच हो गए सुनील एक एक करके तो नंबर चार पांच हो गए जी इधर वादा है और दूजा सैनी भी बहुत बढ़िया खेला जाऊगा बाबा लदाना की टीम का मेरे ख्याल जोड़ा रायकोट की टीम के नाल ही दूजा सैमीफाइनल मैच होगा ओए पांच बराबर हो गए वीरे ढाब वाला फैटा पूरा पांच बराबर मैं कहना चन्नू वाला लगता रमनदीप ये स्वाद लैंदा वध चन्नू वाला ही है रमन सैमी है सैमी बड़े पहला सैमी जी वेलकम वेलकम रावण भरे पाली भाई दूसरा ग्राउंड भी चला लो यार वीर बन के रिशु भाई आ मैच बहुत लंबे लग जाएंगे यार मणि दस पर उधर भी चला लो वीर बन के यार आ मैच बहुत लंबे लग जाएंगे यार वीर बन के फाइनल मैच बनी है पक रहा मांगे आओ भाई यार बाबा लला अंदर आए कोड दो नंबर ग्राउंड ਬਾਬਾ ਲੁਧਿਆਣਾ ਹਾਂਜੀ ਹਾਂਜੀ ਦੇਵ ਦੇਵਰਾਜ ਵੀਰੇ ਬੁਲਾਤਾ ਸੀ ਬਿਲਕੁਲ ਬੁਲਾਤਾ ਸੀ ਵੀਰੇ ਕਿੰਨੇ ਹੋ ਗਏ 6-5 6-5 ਹੋ ਗਏ ਵੀਰੇ 6 ਸ਼ੇਰੂ ਦਿਵਾਨ ਖੜੀ ਟੀਮ ਦੇ 5 ਹਰਾਏਪੁਰ ਸ਼੍ਰੇਸ਼ ਰਾਮ ਕਿਰਪਾ ਕਰਕੇ ਆਵੇ ਪਾਣੀਆਂ ਵਾਲਾ ਵੀਰ ਔਰ ਨਾਲ ਹੀ ਬੇਨਤੀ ਹੈ ਜੀ ਬਾਬਾ ਲੁਧਿਆਣਾ ਤੇ ਰਾਏਕੋਟ ਦੀਆਂ ਟੀਮਾਂ ਵੀਰੇ ਗ੍ਰਾਊਂਡ ਨੰਬਰ 2 ਦੇ ਵਿੱਚ ਆ ਜਾਣ ਦੂਜਾ ਸਾਜੀ ਸਾਹਿਬ ਮੈਚ ਖੇਡ ਤੁਲੀ ਆ ਬਾਬਾ ਲੁਧਿਆਣਾ ਤੇ ਰਾਏਕੋਟ ਦੀਆਂ ਟੀਮਾਂ ਦਾ ਦੂਜਾ ਸੈਮੀ ਜਿਹੜਾ 2 ਨੰਬਰ ਗ੍ਰਾਊਂਡ ਤੇ ਖੇਡਿਆ ਜਾਊਗਾ ਵੀਰੇ ਇਹ ਟੀਮਾਂ ਬਿਨਾਂ ਕਿਸੇ ਦੇਰੀ ਤੋਂ 2 ਨੰਬਰ ਗਰਾਊਂਡ ਦੇ ਵਿੱਚ ਆ ਜਾਣ ਕਿਉਂਕਿ ਇਧਰਲੇ ਪਾਸੇ ਦੇ ਵਾਲੇ ਯਾਰ 4-5 ਪੁਆਇੰਟ ਹੀ ਹੈ ਤਕਰੀਬਨ 15-20 ਮਿੰਟ ਹੋ ਗਏ ਮੈਚ ਸ਼ੁਰੂ ਹੋਏ ਨੂੰ ਔਰ ਇਹ ਮੈਚ ਵੀ ਬਹੁਤ ਲੰਬਾ ਵਾ ਸਹੀ ਹੈ ਦੀਪ ਰੇ ਮੈਂ ਬੇਨਤੀ ਕਰਦਾ ਵੀਰੇ ਜਲਦੀ ਦੇ ਨਾਲ ਮੁੰਡੇ ਵੀਰੇ 2 ਨੰਬਰ ਗਰਾਊਂਡ ਦੇ ਵਿੱਚ ਆ ਜਾਣ ਬਾਬਾ ਲੁਧਿਆਣਾ ਤੇ ਰਾਏਕੋਟ ਇਹ ਵੀਰੇ ਜਲਦੀ ਦੇ ਨਾਲ ਮੁੰਡੇ ਗਰਾਊਂਡ ਨੰਬਰ 2 ਦੇ ਵਿੱਚ ਆ ਜਾਣ ਬਾਬਾ ਲੁਧਿਆਣਾ ਤੇ ਰਾਏਕੋਟ ਦੀਆਂ ਟੀਮਾਂ ਦਾ ਮੈਚ ਹੈ ਨਾ ਵੀ ਪੰਡ ਦਾ 5-5 ਨੰਬਰ ਆ ਦੋਨੋਂ ਟੀਮਾਂ ਦੇ 5-5 ਦੀ ਬਰਾਬਰੀ ਹੈ ਸੈਮੀ ਫਾਈਨਲ ਮੈਚ ਹੈ ਤੇ ਬਰਨਾਲੇ ਵਾਲੇ ਯਾਰ ਤਾੜੀ ਤੂੜੀ ਨਾ ਮਾਰ ਦੋ ਮੁੰਡਿਆਂ ਦੇ ਲਈ ਹੈ ਆਓ 5-5 ਦੀ ਬਰਾਬਰੀ ਹੈ ਵੀ ਅੱਜ ਟੱਕਰ ਇਹਨੇ ਹਾਰੀਆਂ ਨੂੰ ਹਾਰ ਦਿੱਤੂ ਆਓ ਭੱਜ ਜਾ ਲੋ ਇੱਕੋ ਜਿੱਤੇ ਸੇ ਆ ਸੇ ਤੇ ਰਾਜਾ ਖੇਲਾ ਲਿਖੇ ਚੱਲ ਲੱਖ ਲੱਖ ਦੀ ਹੈ ਤੇ ਧੁੱਪ ਪੈ ਗਈ ਹੈ ਧੁੱਪ ਪੈ ਗਈ ਉੱਪਰ ਹੀ ਦੇ ਆ ਵੱਡੇ ਕਾਪੜੀ 5-6 ਹੈ ਸਰ 5-6 ਹੈ ਜੀ ਪੁਆਇੰਟ ਪੰਜ ਹੈ ਦੱਸੀ ਤੁਹਾਡੇ ਉਹਨਾਂ ਨੇ 6 ਆ ਪੁਆਇੰਟ ਦੇ ਪਹਿਲਾਂ ਬੋਲਰ ਤੇ ਹੋ ਗਈ ਸੀ ਮਿਸਟੇਕ 5-6 ਹੈ ਬਾਈ ਦੀ 2 ਨੰਬਰ ਗਰਾਊਂਡ ਤੇ ਟੀਮਾਂ ਹੋ ਰਹੀ ਬਾਬਾ ਲੁਧਿਆਣਾ ਦੀ ਬਾਬਾ ਲੁਧਿਆਣਾ ਤੇ ਰਾਏਕੋਟ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਦਾ ਸਿਰਫ 2 ਮਿੰਟ ਦਾ ਟਾਈਮ ਹੀ ਹੈ ਜਿਹੜੇ ਰਹਿੰਦੇ ਆ ਖਿਡਾਰੀ ਉਹ ਵੀ ਆ ਜਾਣ ਮੇਰੀ ਬੇਨਤੀ ਹੈ ਰਾਏਕੋਟ ਔਰ ਬਾਬਾ ਲੁਧਿਆਣਾ ਇਹ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਬਿਨਾਂ ਕਿਸੇ ਦੇਰੀ ਤੋਂ ਮੁੰਡੇ ਵੀਰੇ ਗਰਾਊਂਡ ਨੰਬਰ 2 ਦੇ ਵਿੱਚ ਆ ਜਾਣ ਨਾਲ ਹੀ 2 ਨੰਬਰ ਗਰਾਊਂਡ ਦੀ ਬਾਲ ਪਾਉਣ ਦੀ ਕਰ ਦੋ ਜੀ 2 ਨੰਬਰ ਗਰਾਊਂਡ ਦੀ ਬਾਲ ਜਿਹੜੀ ਉਹ ਪਾਉਣ ਦੀ ਕਰ ਦਿੱਤੀ ਜਾਵੇ ਇਹ ਮੇਰੀ ਬੇਨਤੀ ਹੈ ਹਾਂਜੀ ਇਕਬਾਲ ਸਿੱਧੂ ਵੀਰੇ ਜਲਦੀ ਦੇ ਨਾਲ 5-6 ਆ ਜੀ 5 ਹਰਾਏਪੁਰ 6 ਦਵਾਨ ਖੇੜਾ ਨਾਲ 5 ਤੇ 6 ਦੀ ਟੱਕਰ ਹੈ ਇੱਕ ਪੁਆਇੰਟ ਦਾ ਫਰਕ ਹੈ ਵੀ ਕਦੇ ਉੱਤੇ ਕਦੇ ਥੱਲੇ ਆ ਕਦੇ ਪੂਰੀ ਬੰਦੇ ਬੰਦੇ ਆ ਤੇ ਕਦੇ ਤਾਂ ਸੰਭਾਲੇ ਸਾਥੋਂ ਜਾਂਦੇ ਨੋਟ ਨਾ ਆਓ ਕਦੇ ਕੱਖੋ ਹੌਲੇ ਨਾ ਕਮਾਂਗਾ ਰਹਿੰਦੀਆਂ ਤੇ ਸਦਾ ਦੀ ਹਾਲਾਤ ਰਹਿੰਦੇ ਮਾਰੇ ਬੰਦੇ ਦੇ ਆ ਆਓ ਸਦਾ ਦੀ ਉਹ ਬੰਦੇ ਆ ਚੜਾਈਆਂ ਰਹਿੰਦੀਆਂ ਉਧਰ 1 ਦਸੰਬਰ ਆ ਕਦੇ ਬੋਡਿਆਂ ਦੇ ਆ ਵੱਡੇ ਟੱਪਦੀ ਆ ਬੋਡਿਆਂ ਦਾ ਜੱਸੀ ਕਹਿੰਦਾ ਵੀ ਕੱਪ ਆਪਾਂ ਟੱਕੀ ਦਾ ਵੀ ਕਰਾਉਣਾ ਤੇ ਕੱਪ ਮੀਡੀਅਮ ਦਾ ਵੀ ਕਰਵਾਉਣਾ ਜਮਾਂ ਹੋ ਗਿਆ ਵੀਰੇ ਬਾਬਾ ਲੁਧਿਆਣਾ ਬਾਬਾ ਲੁਧਿਆਣਾ ਕੀ ਟੀਮ ਕੇ ਸਭੀ ਖਿਲਾੜੀ ਗਰਾਊਂਡ ਨੰਬਰ 2 ਮੇ ਪਹੁੰਚੇ ਮੇਰੇ ਭਾਈ
ਜੱਸਾ ਹਰ ਗਿਆ ਵੀਰੇ, ਹਰ ਗਿਆ ਜੱਸਾ ਜੀ, ਸੱਤੇ ਨੂੰ ਹਰ ਗਿਆ ਜੱਸਾ ਬਾਈ। ਰਾਏਕੋਟ ਦੀ ਮੈਚ ਚਲਾ ਲਈਏ ਮੇਰਾ ਵੀਰ, ਮੋਟੇ ਆ ਗਏ। ਓਕੇ ਜੀ, ਬਾਲ ਭੇਜਦੇ ਵੀਰੇ, ਸਰ ਮੇਰੇ ਦੋ ਨੰਬਰ ਗਰਾਊਂਡ ਦੀ ਬਾਲ ਪਹੁੰਚ ਦੀ ਕਰ ਦੋ ਮੇਰਾ ਵੀਰ। ਲਾਈਵ ਜਿਹੜਾ ਜਾਊ ਦੱਸ ਦਿਆਂਗੇ ਉੱਧਰ, ਜਿਹੜਾ ਵੀ ਲਾਈਵ ਗਿਆ ਦੱਸ ਦਿਆਂਗੇ ਵੀਰੇ। ਬਾਈ ਕਾਪੀ ਰਾਈਟ ਆਈ ਭਰਾਵਾਂ ਦੇ, ਗੀਤ ਬੰਦ ਕਰੋ ਮੜਾ ਕਰ ਵੇਖੇ ਜੀ ਕਿਵੇਂ ਚੱਲਦਾ ਜੀ। ਹੈ ਜੀ ਮੂਵ ਨਹੀਂ ਹੈ, ਦੋ ਤੇ ਜਿਹੜਾ ਵੀ ਲਾਈਵ ਜਾਊ ਦੱਸ ਦਿਆਂਗੇ ਵੀਰੇ, ਦੱਸ ਦਿਆਂਗੇ ਜੀ। ਛੇ ਪੰਜ ਚੇਂਜ ਹੀ ਹੋਈ ਜਾਂਦੀ ਹੈ ਵੀਰੇ, ਛੇ ਪੰਜ ਜੀ ਰੀਮ ਚਿੱਤਰੋਂ ਨਹੀਂ ਆਇਆ ਵੀਰੇ। ਜੱਸਾ ਹਰ ਗਿਆ ਜੀ ਰੈਕੋਰਡ। ਭਾਈ ਗੋਪੀ ਜਿੰਦਰ ਆਓ ਮੇਰਾ ਵੀਰ ਬਣ ਕੇ ਯਾਰ, ਦੋ ਨੰਬਰ ਗਰਾਊਂਡ 'ਚ ਮੈਚ ਖੇਡਣ ਦੇ ਲਈ ਰਾਏਕੋਟ ਵਾਲੇ ਮੁੰਡੇ ਜਿਹੜੇ ਰਹਿੰਦੇ ਆ ਵੀਰੇ, ਜਲਦੀ ਆਓ। ਆਇਆ ਸੀ ਗਿੱਲ ਪੱਤੀ ਵਾਲਾ, ਆਇਆ ਸੀ ਵੀਰੇ, ਆਇਆ ਸੀ ਜੀ। ਮੈਚ ਆਪਾਂ ਉਧਰਲੇ ਪਾਸੇ ਕਰਵਾ ਲਈਏ ਜੀ, ਪੰਜ ਛੇ ਫੇਰ ਦੇ ਜਾਵੇ। ਦਸੌਂਦਗੀ ਵਾਲਾ ਕਹਿੰਦੇ ਹਰਜੀਤ ਮੇਰੇ ਮਿੱਤਰ ਨੂੰ ਕਮਾਲ ਕਰ ਗਿਆ, ਬੜਾ ਤਕੜਾ ਪੁਆਇੰਟ ਮੁੰਡੇ ਨੇ ਜੋੜ ਦਿੱਤਾ ਹੈ। ਵੀ ਮੋਗੇ ਵਾਲੇ ਫੌਜ ਵਿੱਚ ਬਾਹੇ ਭਰਦੀ ਹੈ ਤੇ ਅੰਮ੍ਰਿਤਸਰ ਗੁਰੂਆਂ ਦੀ ਧਰਤੀ ਹੈ, ਔਰ ਲੋਹੇ ਨਾਲ ਮੱਥਾ ਮਾਰਦੇ ਮਲੋਟਦੇ ਹੈ ਤੇ ਮਾਨਸਾ ਦੇ ਜੰਤ ਸੁਲਝਾਉਣ ਮਸਲਾ। ਪੰਜ ਛੇ ਚੇਂਜ ਹੋਈ ਜਾਂਦੀ ਹੈ, ਪੰਜ ਛੇ ਵੀਰੇ ਕੀ ਹੈ, ਮੁਕਰਾ ਦੀ ਕਦੇ ਦੀ ਹੈ, ਬਠਿੰਡੇ ਅਸਲਾ ਹੈ, ਲੁਧਿਆਣੇ ਆਟੋ ਚੰਡੀਗੜ੍ਹ ਆਸ਼ਕੀ ਹੈ ਤੇ ਮੁਕਰਾ ਦੀ ਕਦੇ ਦੀ ਹੈ, ਆਓ ਬਠਿੰਡੇ ਅਸਲਾ। ਮੇਰੀ ਬੇਨਤੀ ਹੈ ਵੀਰੇ, ਰਾਏਕੋਟ ਦੀ ਟੀਮ ਦੇ ਖਿਡਾਰੀ ਜਿਹੜੇ ਰਹਿੰਦੇ ਨੇ ਉਹ ਜਲਦੀ ਦੇ ਨਾਲ ਗਰਾਊਂਡ ਨੰਬਰ ਵੀਰੇ 2 'ਚ ਰਿਪੋਰਟ ਕਰ ਦੇਣਗੇ, ਸਿਰਫ 2 ਮਿੰਟ ਦਾ ਟਾਈਮ ਹੀ ਹੈ ਜੀ। ਛੇ ਪੰਜ ਫੇਰ ਚੇਂਜ ਆ ਵੀਰੇ, ਬਾਬੇ ਲਦਾਣੇ ਦਾ ਮੈਂ ਦਿਖਾਵਾਂਗੇ ਵੀਰੇ, ਜਿਹੜਾ ਲਾਈਵ ਉੱਧਰ ਗਿਆ ਉਹਨੂੰ ਭੇਜਾਂਗੇ, ਇੱਕ ਅੱਧਾ ਲਾਈਵ ਉੱਧਰ ਵੇਟ ਕਰੋ ਜੀ। ਜੋ ਟੀਮਾਂ ਆ ਗਈਆਂ ਨਾ ਗਰਾਊਂਡ ਫੇਰ ਭੇਜਾਂਗੇ ਬਾਈ, ਅਜੇ ਤਾਂ ਟੀਮਾਂ ਹੀ ਨਹੀਂ ਆਈਆਂ ਪੂਰੀਆਂ। ਉਹ ਲਓ ਜੀ ਸੁਧੀਰ ਨੰਬਰ ਜੋੜ ਗਿਆ, 7-5 ਹੋ ਗਏ ਵੀਰੇ। ਰੈਕੋਰਡ ਜਿੱਤ ਗਈ ਸੀ, ਹਰਮਨ ਜਿੱਤ ਗਈ ਸੀ ਵੀਰੇ। ਹਾਂਜੀ ਸੋਨੂੰ ਵੀਰੇ, ਅਜੇ ਪਹਿਲਾ ਸੈਮੀ ਆ ਵੀਰੇ, ਪਹਿਲਾ ਸੈਮੀ ਆ ਰਿਹਾਨ ਗੁੱਜਰ ਜੀ, ਦੂਜਾ ਸੈਮੀ ਬਾਬਾ ਲਦਾਣਾ ਤੇ ਰੈਕੋਰਡ ਦਾ ਆਉਣਾ ਬਾਈ। ਬਾਈ ਜੀ ਆਓ ਜੀ, ਜਿਹੜੇ ਰਹਿੰਦੇ ਖਿਡਾਰੀ ਆ ਜਾਣ, ਰਾਏਕੋਟ ਦੀਏ ਮੁੰਡੇ। ਇੱਧਰ ਇੱਕ ਨੰਬਰ ਗਰਾਊਂਡ 'ਤੇ ਵੀ ਮੈਚ ਬਹੁਤ ਤਕੜਾ ਖੇਡਿਆ ਜਾ ਰਿਹਾ, ਆਓ ਸਵਾਦ। ਕਹਿੰਦੇ ਬੱਜਿਆ ਪਿਆ ਮੁੰਡਾ, ਕਹਿੰਦੇ ਢਾਬਾ ਵਾਲਾ ਬਾਲਾਂ 'ਤੇ ਲਾਉਂਦਾ ਹੈ, ਪਰ ਯਾਰ ਜਿਹੜੇ ਮੁੰਡੇ ਨੇ ਬਾਲ ਮੋੜੀ ਆ ਬਾਈ, ਇੱਕ ਵਾਰੀ ਆ ਮੁੰਡੇ ਨੇ ਵੀ ਤਾੜੀ ਮਾਰਦੇ ਯਾਰ ਜ਼ੋਰਦਾਰ। ਛੋਟੀ ਉਮਰ ਹੈ ਅਤੇ ਵੱਡੀ ਮਿਹਨਤ ਕਰਕੇ ਮੁੰਡਾ ਕਹਿੰਦੇ ਦੁਨੀਆਂ ਦਾ ਮਹਾਨ ਬਣ ਗਿਆ ਹੈ, ਵੀ ਜਿਸਮ ਮਚਾਉਣਾ ਪੈਂਦਾ ਫਿਰ ਚੱਗਦੇ ਹੈ, ਔਰ ਤਾਂ ਜਾ ਕੇ ਹੁੰਦੇ ਚਰਚੇ ਵਿੱਚ ਜਗਦੇ ਹੈ, ਇੱਥੇ ਹੁਨਰਾਂ ਦੇ ਮੁੱਲ ਪੈਂਦੇ ਹੈ, ਰੰਗ ਵੇਖਿਆ ਨਹੀਂ ਜਾਂਦਾ ਗੋਰਾ ਕਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ ਬਈ, ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਰਕੇਸ਼ ਕਿਹੜੀ ਗੱਲ ਦੀ ਘਾਟ ਹੈ ਬਾਈ ਜੀ, ਰਾਏਕੋਟ ਦੀ ਟੀਮ ਕਿਉਂ ਨਹੀਂ ਆ ਰਹੀ ਜੀ, ਰਾਏਕੋਟ ਦੀ ਟੀਮ ਹੁਣ ਦੇ ਕਾਫੀ ਰੈਸਟ ਹੋ ਗਈ ਹੈ ਮੇਰੇ ਵੀਰ, ਮੇਰੀ ਬੇਨਤੀ ਹੈ ਜਲਦੀ ਦੇ ਨਾਲ ਗਰਾਊਂਡ ਨੰਬਰ 2 ਜਾ ਕੇ ਮੈਚ ਖੇਡ ਲਓ ਮੇਰੇ ਬਾਈ ਬਣ ਕੇ, ਰਾਏਕੋਟ ਦੇ ਮੁੰਡੇ। ਪੰਜ 7 ਚੇਂਜ ਆ ਵੀਰੇ, 5-7 ਜੀ। ਨਾਲ ਹੀ ਬਾਲੀਆਂ ਦੇ ਵੀਰ ਸਾਡੇ ਕਹਿ ਰਹੇ ਨੇ ਵੀ ਸੱਤੇ ਦਾ ਸਨਮਾਨ ਆਪਾਂ ਜਿਹੜਾ ਪਿਛਲਾ ਮੈਚ ਜਿੱਤਿਆ ਉਹ ਉਹਦੀ ਖੇਡ ਤੋਂ ਖੁਸ਼ ਹੋ ਕੇ ਭਰਾ ਸਾਡੇ ਕਹਿੰਦੇ ਸੁਰੇਸ਼ ਰਾਮਕੋਟ ਤਕੜੀ ਬਾਲ ਆ ਗਿਆ ਵੀਰੇ,
ਇਹ ਮੈਚ ਤੋਂ ਪਹਿਲਾਂ ਵੀਰ ਕਹਿੰਦੇ ਸਨਮਾਨ ਕਰਾਂਗੇ ਆਪਾਂ ਫਤਿਹ ਸ਼ਹਿਬਾਜਪੁਰੀਆ ਗੋਪੀ ਰਾਏਕੋਟ ਜਿੰਦਰ ਰਾਏਕੋਟ ਲੈ ਵੀ ਆਓ ਸਾਰੇ ਜੱਸਾ ਨੰਦਗੜੀਆ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਬਾਈ ਜੀ ਮੈਚ ਹਾਲੇ ਤੋਂ ਇਹ ਪਾਸੇ ਸ਼ੁਰੂ ਹੋਇਆ ਪੰਜ ਪੰਜ ਛੇ ਛੇ ਪੁਆਇੰਟ ਹੀ ਆ ਦੋਨੋਂ ਟੀਮਾਂ ਦੇ ਸੋ ਮੇਰਾ ਵੀਰ ਨਹੀਂ ਤੇ ਬਹੁਤ ਲੰਬਾ ਲੰਘ ਜੂਗਾ ਕੰਮ ਤੇ ਫਿਰ ਤੇ ਆਪਣਾ ਜਿਹੜਾ ਟਾਈਮ ਨਾਲ ਸ਼ੁਰੂ ਕਰਦਾ ਕੋਈ ਜ਼ਿਆਦਾ ਫਾਇਦਾ ਨਹੀਂ ਆਪਾਂ ਸਮਝਦੇ ਜੇਕਰ ਆਪਾਂ ਇਸੇ ਤਰ੍ਹਾਂ ਫਿਰ ਮਿਲਦੇ ਆ ਜਿਹੜੇ ਤਰੀਕਾ ਬਦਲ ਕੇ ਫਾਈਨਲ ਦੇ ਵਿੱਚ ਖੇਡਣਾ ਤਾਂ ਫਿਰ ਨਹੀਂ ਕੋਈ ਬਹੁਤਾ ਫਾਇਦਾ ਲੱਗਦਾ ਬਾਈ हेलो भाई जी आओ जी रायकोट की टीम भाई जी आओ मेरा वीर यार भज गए रायकोट के मुंडे दूजा सेमीफाइनल मैच भाई दो नंबर ग्राउंड चाह जल्दी के नाल रायकोट की टीम के खिलाड़ी आ जाए कला मोटा आया हो बाकी सारे प्लेयर ग्राउंड नंबर दो के आओ मेरा वीर बन के जल्दी के नाल हेलो बोटे यार पूछा वीर बन के जो नहीं खेलना तो फिर रह देंगे यार मैं बाजा मारी जाना एक घंटे वेट पंद्रह मिनट हो गए मेरा भाई फिर इधर ही करा देंगे मैच मैं की फायदा पंद्रह मिनट के होने भी हो गए बोल दिया जा मेरा वीर बन के पूछा फिर मैं इधर ही करवा लेंगे दुकान है इतनी करा दी ठीक है जी लै भी आ जाओ फिर बाद एक भी करा दो जी मैच कोई चक्कर नहीं बहुत बढ़िया मैच इधर पास खेलना जा रहा है दोनों टीम कहते चोटी दिया ने दसौंधी पिंड का हरदीप का नाल मुंडा कहते रामकोटिया सुरेश खेलता है ਵੱਡੀਆਂ ਟੀਮਾਂ ਦੀ ਕਹਿੰਦੇ ਵੱਡੀ ਸੱਤ ਬਰਾਬਰ ਆ ਸੱਤ ਬਰਾਬਰ ਵੀਰੇ ਆਹ ਦੇਖਾਂਗੇ ਕਿਹੜੀ ਟੀਮ ਉਹ ਭਾਗਾ ਵਾਲੀ ਹੋਵੇਗੀ ਜਿਹੜੀ ਜਿੱਤ ਕੇ ਦੇ ਪਹਿਲਾ ਫਾਈਨਲ 'ਚ ਪ੍ਰਵੇਸ਼ ਕਰੇਗੀ ਹੈ ਦੇਖਾਂਗੇ ਉਹ ਕਿਹੜੇ ਹੋਣਗੇ ਭਾਗਾ ਵਾਲੇ ਖਿਡਾਰੀ ਜਿਨ੍ਹਾਂ ਨੇ ਬੈਸਟ ਬਣਨਾ ਹੈ ਮੈਚ ਬਰਾਬਰੀ ਤੇ ਹੈ ਜਿਹੜਾ ਖੇਡਾ ਜਾ ਰਿਹਾ ਮੇਰੇ ਮਿੱਤਰੋ ਦੇਖਾਂਗੇ ਨੰਬਰ ਹੁਣ ਕੌਣ ਜੋੜੂਗਾ ਆਪਣੀ ਟੀਮ ਦੇ ਲਈ ਹੈ ਕਿਹੜਾ ਖਿਡਾਰੀ ਹੈ ਉਹ ਜੋੜਦਾ ਨੰਬਰ ਆਪਣੀ ਟੀਮ ਦੇ ਲਈ ਹੈ ਠੀਕ ਕਰੇ ਨਾ ਗਰਾਊਂਡ 'ਚ ਭੱਜਣ ਥਾਪੀਆਂ ਤੇ ਮੇਧਿਆਂ 'ਚ ਸਿੱਟਣੇ ਜੇ ਚੌਲ ਤੇ ਕੜੀ ਤੇ ਉਹਨਾਂ ਦੀ ਆਜ਼ਾਦੀਆਂ ਦਾ ਰੇਟ ਪੁੱਛਣਾ ਉਹ ਜਿਹਨੇ ਵੀ ਸਰਾਬੇ ਦੀ ਕਿਤਾਬ ਨਹੀਂ ਪੜ੍ਹੀ ਹੈ ਤੇ ਢਿੱਲੋ ਟਾਵੇ ਪੈ ਜਾਣਾ ਇੱਥੇ ਆਉਣਾ ਮੈਚ ਇੱਥੇ ਆਉਣਾ ਹਰਮਨ ਵੀਰੇ ਅਗਲਾ ਮੈਚ ਜੀ ਨਲੂਏ ਦੇ ਕਿਹੜੇ ਇੱਥੇ ਆਉਣਾ ਹਰਮਨ ਅਗਲਾ ਮੈਚ ਰੈਕੋਰਡ ਤੇ ਉਹ ਟੜੂਆਂ ਦੇ ਟਾਵਾ ਲਗਾਣਾ ਵੀਰੇ ਨਹੀਂ ਹੁੰਦੇ ਤੇ ਵਾਹ ਬਈ ਵਾਹ ਸਵਾਲ ਵੱਜਿਆ ਪਿਆ ਉਹ ਮੁੰਡਿਆਂ ਨੇ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ ਬਾਈ ਯਾਰ ਜਿੱਤ ਹਾਰ ਤੇ ਬਣੀ ਆਈ ਹੈ ਪਰ ਜੇ ਮੈਚ ਵਧੀਆ ਲੱਗ ਰਿਹਾ ਵੀਰੇ ਇੱਕ ਵਾਰ ਯਾਰ ਦੋਨਾਂ ਟੀਮਾਂ ਲਈ ਤਾੜੀ ਮਾਰ ਦੋ ਜ਼ੋਰਦਾਰ ਉਹ ਮੁੰਡੇ ਕਹਿੰਦੇ ਖੇਡਦੇ ਮੈਦਾਨ ਦੇ ਵਿੱਚ ਬਹਿ ਜਾ ਬਹਿ ਜਾ ਸੱਤ ਬਰਾਬਰੀ ਹੈ ਵੀਰੇ ਮੁੜ ਤੋਂ ਮੁੜ ਕੀ ਹੋਏ ਫਿਰਦੇ ਮੁੰਡੇ ਆ ਖਿਡਾਰੀ ਆ ਦੀਵਾਨ ਖੇੜੇ ਵਾਲੇ ਦੀ ਕਦੇ ਚੋਟੀ ਦੇ ਆ ਸੱਤ ਬਰਾਬਰ ਆ ਜੀ ਤਜਰਬਾ ਬੜਾ ਵੱਡਾ ਹੈ ਉਹ ਦੇਖੀ ਸੈਫਲੀ ਹੋਣੀ ਆ ਉਹ ਮੁੰਡੇ ਕਦੇ ਨਵੀਂ ਉਮਰ ਦੇ ਚੋਟੀ ਦੇ ਮੰਗਦੇ ਆ ਢਾਬਾ ਵਾਲੇ ਦੀ ਚੱਲਦੇ ਟਾਈਮ ਦੇ ਵਿੱਚ ਮੰਗ ਵੱਡੀ ਆ ਔਰ ਇਧਰਲੇ ਪਾਸੇ ਰਾਮਕੋਟ ਵਾਲੇ ਦਾ ਇਹ ਪਤਾ ਕੁਝ ਨਹੀਂ ਹੈ ਵੀ ਕਿਹੜੀ ਟੀਮ ਨੂੰ ਕਿਹੜੇ ਬੜੇ ਬਾਹਰ ਕਰ ਦੇਵੇ ਇਹ ਰਾਮਕੋਟੀਏ ਮੁੰਡੇ ਦਾ ਜਿਹੜਾ ਭੇਤ ਨਹੀਂ ਕਿਸੇ ਨੇ ਪਾਇਆ ਨਾਲ ਦਸੌਂਧੀਏ ਵਾਲਾ ਖੜਾ ਮੁੰਡਾ ਕਦੇ ਜਿਹੜੇ ਮਾਨਸਾ ਦੇ ਵਿੱਚੋਂ ਇੱਕ ਤੂਫਾਨ ਬਣ ਕੇ ਉੱਠਿਆ ਮਾੜੀ ਵਾਲਾ ਬਿਆੰਤ ਕਹਿੰਦਾ ਹੁੰਦਾ ਵੀ ਹਰਜੀਤ ਕਹਿਰ ਵਾਂਗੂ ਜਾਪਦਾ ਬਿਆੰਤ ਢਾਲੀਵਾਲ ਨੂੰ ਹਰਜੀਤ ਕਹਿਰ ਵਾਂਗੂ ਜਾਪਦਾ ਬਿਆੰਤ ਢਾਲੀਵਾਲ ਨੂੰ ਦੇਖਾਂਗੇ ਕਿਹੜੇ ਉਹ ਗੱਭਰੂ ਹੋਣਗੇ ਜਿਨ੍ਹਾਂ ਨੇ ਬੱਲਾ ਬੱਲਾ ਕਰਵਾ ਦੇਣੀਆਂ ਮੇਰੇ ਮਿੱਤਰੋ ਮੁਕਾਬਲਾ ਚੋਟੀ ਦਾ ਜਿਹੜਾ ਖੇਡ ਸੱਤ ਬਰਾਬਰ ਸੱਤ ਬਰਾਬਰ ਵੀਰੇ ਸੱਤ ਬਰਾਬਰ ਜੀ ਸਾਂਝੇ ਕਰਦੀ ਭਰਾਵਾਂ ਦੇ ਨਾਲ ਟੱਕਰ ਵੱਡੀ ਹੋ ਆਓ ਬੱਲੇ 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 ਰੱਬ ਉੱਤੇ ਓਏ ਸੱਤ ਬਰਾਬਰ ਜੀ ਕਦੇ ਦੱਸੀ ਆ ਵੱਡੇ ਵੱਡੇ ਕੰਮ ਕਹਿੰਦੇ ਮੁੰਡੇ ਨੇ ਜਿੱਤ ਗਏ ਤੇ ਬੈਸਟ ਡਿਫੈਂਸਰ ਹੋਣ ਦਾ ਮਾਣ ਖੱਟਿਆ ਹੋਇਆ ਸਵਾਦ ਕਰ ਦਿੱਤਾ ਕਿੰਨੇ ਹੋ ਗਏ ਪੰਟ ਦੋ ਸੱਤ ਬਰਾਬਰ ਸੱਤ ਸੱਤ
ਲਾਗੀ 7-7 ਨੰਬਰ ਸੈਮੀ ਆ ਵੀਰੇ ਸੈਮੀ ਆ ਸੈਮੀ ਫਾਈਨਲ 7-7 ਨੰਬਰ ਨੇ ਬਹੁਤ ਜੋਟੀ ਦਾ ਮੈਚ ਜਿਹੜਾ ਖੇਡ ਨੂੰ ਮੈਦਾਨ ਦੇ ਵਿੱਚ ਆਪਾਂ ਤੱਕ ਰਹੇ ਖੇਡਿਆ ਜਾ ਰਿਹਾ ਉਹ ਬਾਲ ਹੋਏ ਢਾਬਾ ਵਾਲਿਆ ਯਾਰ ਚੇਂਜ ਹੋਈ ਆ ਢਾਬਾ ਵਾਲ ਨੇ ਕਮਾਲ ਕਰ ਦਿੱਤੀ ਹੈ ਔਰ ਸਾਹਮਣੇ ਮੈਂ ਦੇਖ ਰਿਹਾ ਵੀ ਇੱਕ ਵਾਰ ਫਿਰ ਤੋਂ ਸਰਵ ਜਿਹੜੀ ਚੇਂਜ ਹੈ 7-7 ਨੰਬਰ ਹਾਂਜੀ ਹਾਂਜੀ ਜੀ ਸੈਨ ਭਾਈ ਸੈਮ ਭਾਈ ਅਜੀਬ ਤਿੱਤਰੋਂ ਨਹੀਂ ਆਇਆ ਵੀਰੇ ਨਹੀਂ ਆਇਆ ਜੀ ਬਹੁਤ ਚੋਟੀ ਦਾ ਜਿਹੜਾ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ 8-7 ਹੋ ਗਏ 8-7 ਵੀਰੇ ਬਾਬੇ ਨੇ ਮਾਣ ਦੀ ਨਹੀਂ ਕਰਿਆ ਕਦੇ ਹਾਂਜੀ ਹਾਂਜੀ ਬਿਲਕੁਲ ਰਮਨ ਜੀ ਮੰਤਰ ਮਾਰਦਾ ਮੰਤਰ ਵੀਰੇ ਬਿਲਕੁਲ ਜੀ ਆਪਣੇ ਬਾਬਾ ਦਾ ਫਿਰ ਬਾਬਾ ਹੀ ਆ ਜੱਸਾ ਹਰ ਗਿਆ ਵੀਰੇ ਸੱਤੇ ਨੂੰ ਰੈਕੋਰਡ ਨੂੰ ਹਰ ਗਿਆ ਵੀਰੇ ਸਚਿਨ ਸਹਾਟਪੁਰ ਨਹੀਂ ਆਇਆ ਜੀ ਲਓ ਜੀ 9-7 ਤੋਂ ਸਾਡਾ ਦੇ ਜਾਵੇ ਜ਼ਿੰਦਗੀ ਦਾ ਬੜਾ ਪਿਆਰਾ ਤੇ ਸਤਿਕਾਰਯੋਗ ਵੀਰ ਹਾਣੀ ਬੱਸੀ ਮੁੰਡੇ ਨੇ ਵੀ ਮਿਹਨਤ ਕਿੰਨੀ ਕੁ ਕਰਦੇ ਰਹੇ ਆ 9-7 ਤੋਂ ਸਾਡਾ ਦੇ ਚਰਚੇ ਆ ਜਿਸਾ ਕਹਿੰਦਾ ਵੀ ਅੱਜ ਇੱਕ ਗੱਲ ਦਾ ਮਨ ਬਹੁਤ ਉਦਾਸ ਹੁੰਦਾ ਜਦੋਂ ਕੋਈ ਜਿਹੜੇ ਪਲੇਅਰ ਨੂੰ ਅਸੀਂ ਆਪਣੇ ਹੱਥੀ ਤਿਆਰ ਕੀਤਾ ਤੇ ਅੱਜ ਸਾਨੂੰ ਬੁਲਾਉਂਦੇ ਨਹੀਂ ਇਹ ਉਦੋਂ ਮਨ ਬਹੁਤ ਉਦਾਸ ਹੁੰਦਾ ਔਰ ਜਸਾ ਦੀ ਸਹਿਜ ਵਾਲਾ ਸਾਡਾ ਭਰਾ ਪੁੱਜ ਰਿਹਾ ਔਰ ਚਰਚੇ ਰਹੇ ਆ ਮੁੰਡੇ ਦੇ ਪੂਰੀ ਦੁਨੀਆਂ ਦੇ ਵਿੱਚ ਗਰਾਊਂਡ ਦੇ ਵਿੱਚ ਆਪਣੀ ਜਗ੍ਹਾ ਜੱਸੇ ਨੂੰ ਬਾਹਰ ਖੜ ਕੇ ਦੇਖਦਾ ਰਿਹਾ ਡਿਗਰੀਆਂ ਬਾਲਾਂ ਨੂੰ ਮੈਂ ਕਾਪੀ ਕਰਦਾ ਰਿਹਾ ਵੀ ਬਾਈ ਇੰਨਾ ਤਕੜਾ ਖੇਡਦਾ ਰਿਹਾ ਨਾਲੇ ਚਰਚੇ ਆ ਭਰਾ ਸਾਡੇ ਦੇ ਬਾਟੀ ਹੁਣੀ ਗੈਰੀ ਵਰਗੇ ਪੈਰੀ ਵਰਗੇ ਥਾਟੀ ਸਰਪੰਚ ਨਾਲ ਜੱਸਾ ਭਰਾ ਸਾਡਾ ਫਰਵਾਲੀ ਵਾਲਾ ਸਾਰੇ ਵੀਰਾਂ ਦਾ ਧੰਨਵਾਦ ਹੈ ਵਾਹ ਬਈ ਵਾਹ ਖਲੀ ਵੀ ਆਇਆ ਹੋਇਆ ਹੈ ਫਰਵਾਲੀ ਵਾਲਾ ਕਹਿੰਦੇ ਜੱਸਾ ਵੀ ਆਇਆ ਫਿਰਦਾ ਮੇਰੇ ਮਿੱਤਰੋ ਦਿਲੋਂ ਧੰਨਵਾਦ ਹੈ ਔਰ ਬਾਈ ਯਾਰ ਸਹਿਜ ਵਾਲਾ ਜੱਸਾ ਇੱਕ ਚੋਟੀ ਦਾ ਮੰਨ ਰਿਹਾ ਖੇਡ ਵਾਲੀਬਾਲ ਦਾ ਅੱਜ ਵੀ ਉਨਾ ਹੀ ਤਗੜਾ ਖੇਡਦਾ ਹੈ ਇੱਕ ਵਾਰੀ ਯਾਰ ਸਹਿਜ ਵਾਲੇ ਜੱਸੇ ਲਈ ਤਾੜੀ ਮਾਰ ਦੋ ਜ਼ੋਰਦਾਰ ਨਾਲ ਬੇਨਤੀ ਕਰਦਾ ਹੈ ਜੱਸਾ ਬਹੁਤ ਮਿਹਨਤ ਕਰਦਾ ਹੈ ਚੌਂਟੀ ਹਰ ਗਿਆ ਜੀ ਵੀਰੇ ਹਰ ਗਿਆ ਜੀ ਮਿਲ ਜਾਂਦੇ ਆਸੇ ਪਾਸੇ ਜਾਂਦਿਆਂ ਨੂੰ ਕਈ ਵਾਰ ਕਿਸੇ ਹੋਰ ਪਿੰਡਾਂ ਦੇ ਵਿੱਚ ਜਿਹੜੇ ਵਾਲੀਬਾਲ ਨਹੀਂ ਵੀ ਖੇਡਦੇ ਉਹ ਵੀ ਜੱਸਾ ਤੇ ਵੀ ਸਿਫਤ ਕਰਦੇ ਸੋਹਣਾ ਵੀਰਾ ਇਹ ਵੱਡੇ ਮਾਣ ਵਾਲੀ ਗੱਲ ਹੈ ਹੋਰ ਵੀ ਹੈ ਜਦੋਂ ਕੋਈ ਬੰਦਾ ਗੱਲ ਜੱਸਾ ਹਰ ਗਿਆ ਵੀਰੇ ਹਰ ਗਿਆ ਜੀ ਬਾਈ ਸਾਡੇ ਪਿੰਡ ਦਾ ਜੱਸਾ ਵਾਲੀਬਾਲ ਖੇਡਦਾ ਜਦੋਂ ਜ਼ਿਕਰ ਹੁੰਦਾ ਵਾਲੀਬਾਲ ਦਾ ਬਹੁਤ ਮਾਣ ਨਾਲ ਕਿਹਾ ਜਾਂਦਾ ਵੀ ਜੱਸਾ ਸਾਡਾ ਵੱਡਾ ਭਰਾ ਹੈ ਮੇਰੇ ਪੁਆਇੰਟ ਦੱਸੋ ਮੈਚ ਹੁਣ ਆਪਾਂ ਖੇਡੀਏ ਜਲਦੀ ਦੇ ਨਾਲ ਕਿੰਨੇ ਕਿੰਨੇ ਪੁਆਇੰਟ ਨੇ ਵੀਰੇ 9-7 ਸਾਈਡਾਂ ਦੀ ਨੇ 9-7 ਆ ਮੇਰੇ ਖਿਆਲ ਵਰਿੰਦਰ ਜੀ ਫਿੱਟ ਹੈ 7 ਗੱਡੀਆਂ ਫਿੱਟ ਆ ਪੂਰੀਆਂ ਹੈ ਕਿੱਥੇ ਆ ਵੀਰ ਸਾਡੀ ਜ਼ਿੰਦਗੀ ਦਾ ਮਾਣ ਆ ਸਤਿਕਾਰਯੋਗ ਵੀਰ ਔਰ ਚਾਂਗਲੀ ਦਾ ਵਰਿੰਦਰ ਆਇਆ ਹੋਇਆ ਆਹ ਬਾਈ ਦੀ ਉਂਗਲੀ ਫੜ ਕੇ ਇਹਨਾਂ ਖੇਡ ਗਰਾਊਂਡਾਂ ਦੀ ਸੈਰ ਕੀਤੀ ਹੈ ਦਵਾਵਾਂ ਨੇ ਸਾਡੇ ਵੀਰ ਦੇ ਲਈ ਔਰ ਦਿਲੋਂ ਸਤਿਕਾਰਯੋਗ ਹੈ ਪਹਿਲੀ ਵਾਰੀ ਦੌਲਤਪੁਰ ਦੇ ਲਾਲੀ ਨੇ ਕਿਹਾ ਵੀ ਪੁੱਤ ਆਹ ਗਰਾਊਂਡਾਂ ਦੇ ਵਿੱਚ ਆ ਵਾਲੀਬਾਲ ਦੇ ਮੈਚ ਬੋਲਿਆ ਕਰ ਚਰਚੇ ਆ ਪਹਿਲੀ ਵਾਰੀ ਜੇ ਕਿਸੇ ਪਲੇਅਰ ਨੇ ਮੈਨੂੰ ਮੈਚ ਦਵਾਇਆ ਸੀ ਤੇ ਉਹ ਜੋਟੀ ਖੋਈਏ ਹਨ ਬਾਅਦ ਦੇ ਵਿੱਚ ਜਿਹੜੀ ਬਾਈ ਵਰਿੰਦਰ ਦੇ ਨਾਲ ਮੁਲਾਕਾਤਾਂ ਹੋਈਆਂ ਤੇ ਫਿਰ ਬਾਈ ਦੇ ਭਰਾ ਦੇ ਕਹਿਣ ਤੇ ਵੱਖੋ ਵੱਖਰੀਆਂ ਸਟੇਟਾਂ ਦੀ ਸੈਰ ਕੀਤੀ ਬਾਬਾ ਨਾਨਕ ਭਲੀ ਕਰੇ ਸੱਚੇ ਪਾਤਸ਼ਾਹ ਚਾਂਗਲੀ ਦੇ ਵਰਿੰਦਰ ਨੂੰ ਵਾਹਿਗੁਰੂ ਮੇਰੀ ਵੀ ਉਮਰ ਲਾਵੇ ਰੱਬ ਅੱਗੇ ਅਰਦਾਸ ਆ ਔਰ ਚਰਚੇ ਹੁਣ ਵੀਰ ਸਾਡੇ ਦੇ ਮੈਂ ਦਿਲੋਂ ਧੰਨਵਾਦ ਕਰਦਾ ਰੱਬ ਅੱਗੇ ਅਰਦਾਸ ਆ ਵੀ ਉਮਰ ਹੋਵੇ ਔਰ ਦਰਿਆਵਾਂ ਦੇ ਪਾਣੀ ਜਿੰਨਾ ਵੀਰ ਤੁਸੀਂ ਦੁਨੀਆਂ ਦੇ ਉੱਤੇ ਪਿਆਰ ਮਿਲੇ ਦਵਾਵਾਂ ਨੇ ਸਾਡੇ ਭਰਾ ਦੇ ਲਈ ਸੱਤੇ ਦਾ ਅਗਲਾ ਮੈਚ ਵੀਰੇ ਮਾਮੇ ਲਗਾਣੇ ਨਾਲ ਸੀ ਸਾਡਾ ਵੀਰ
और सारे लाइव वाले वीरों का धन्यवाद है। और तलवंडी के दिलशाद ने बहुत कुछ दसिया भी छोटे वीर ऐदा करना बाबा जी गल एवे करनी धन्यवाद है साढ़े वीर का नाल छुट्टा देने जी साथी बुलाने का धन्यवाद है। तो सहबाद से कनेडा जा वसिया दिलो तलावा उस वीर के लिए मेहनत की मुंडिया ने मेहनत के नाल और अज ये मुकाम हासिल किया। लोग क्या देंगे भी फलाने के मुंडे ने गड्डी जीती मोटरसाइकिल जितया फलाने के मुंडे ने आज कुछ बना लिया। जिम्मे सियाने कहते हैं भी हथकड़े करके दस दो सोने वीरा भी केड़े पासे किने की हिसाब किताब चलता है। दवान खेड़ा ਨੌ ਦਵਾਨ ਖੇੜਾ ਸ਼ੇਰੂ ਦੇ ਜੀ ਸੱਤ ਹਰਰਾਏਪੁਰ ਸੱਤ ਦੀ ਖੇੜ ਖੇੜੀ ਆ ਰਹੀ ਆ ਹਲੋ ਉਧਰ ਆ ਸਹੀ ਹੈ ਯਾਰ ਵੀਰੇ ਜਮਾ ਓਕੇ ਗੱਡੀਆਂ ਸਤਨਾਮ ਸਿੰਘ ਬੁੱਟਰ ਸਾਡੀ ਜ਼ਿੰਦਗੀ ਦਾ ਮਾਣ ਔਰ ਉਸ ਵੀਰ ਨੇ ਜਿਹੜੀ गुरु के लंगर के सेवा की समुची प्रबंधकी कमेटी वालों भरा साढ़े का सन्मान किया है। दिलो दवावा दिलो प्यार है और इधर मैच बड़ा चोटी का खेडा जा रहा है। आओ ग्राउंड के अंदर मेरे मित्र ओके जी उधर पम्मा सौर सर्विस का भी सन्मान जोड़ा है और प्रबंधकी कमेटी वालों किया जा रहा है। साढ़े वीर वालों दवावान ने साढ़े भरावान के लिए मुंडे रूपा हेड़ी वाले भी पाले फिट है। 12 ਦਸੰਬਰ ਤੋਂ ਵੀ ਹਰ ਗਿਆ ਫਿਰ ਰੈਕੋਰਡ ਨੂੰ ਮਾਰ ਗਿਆ ਜੀ ਤੇ ਭਾਈ ਕਿਹਦੇ 7 ਹੋ ਗਏ ਵੀਰੇ ਜਿਹਨੂੰ ਦੁਨੀਆ ਸਿਰਾ ਕਹਿੰਦੀ ਹੈ ਬਾਬਾ ਨਾਨਕ ਭਲੀ ਕਰੇ ਸੱਜੇ ਪਾਸ਼ਾ ਹਰ 8 ਜਿਹੜੀ 1 ਅਕਤੂਬਰ ਰੈਕੋਰਡ ਦਾ ਇੱਥੇ ਹੋਣਾ ਅੱਜ ਮਨੁੱਪਲ ਜੀ ਅੱਜ ਮਨੁੱਪਲ ਬੱਸੀਆਂ ਕੈਨੇਡਾ ਕੀ ਹਾਲ ਅੱਜ ਮਨੁ ਭਾਈ ਰੈਕੋਰਡ ਤੇ ਬਾਬਾ ਲਗਾਣਾ ਹਰਿਆਣਾ ਇੱਥੇ ਮੈਚ ਹੋਣਾ ਭਾਈ 26 ਤਰੀਕ ਨੂੰ ਵੀ ਮੇਲਾ ਮੈਨੂੰ ਲੱਗਦਾ 2 ਤਰੀਕ ਜਿਹੜੀ ਉਹ ਮੇਰੇ ਮਿੱਤਰ ਉਹ ਖਿਆਲੀ ਆ ਉਹਦਾ ਵੱਡਾ ਮੇਲਾ ਖੇਡਿਆ ਜਾਵੇਗਾ। 7 ਤਰੀਕ ਨੂੰ ਗੋਬਿੰਦਗੜ੍ਹ ਦੇ ਵਿੱਚ 14 ਤਰੀਕ ਮੇਰੇ ਲੱਗਦਾ ਜੀ ਆਊਟਾਂ ਦੇ ਮੇਲੇ ਦੀ ਆ 14 ਤਰੀਕ ਆਊਟਾਂ ਦੇ ਕੱਪ ਦੀ ਹੋਵੇਗੀ। ਹਰ 26 ਨਵੰਬਰ ਵਧੀਆ ਵਧੀਆ ਜਸਪ੍ਰੀਤ ਯੂਐਸਏ ਵੀਰੇ ਆਪਾਂ ਦਾ ਮੇਲਾ ਹੋਣਾ ਇਹ ਵੀਰਾਂ ਵੱਲੋਂ ਸੱਦਿਆ 1 ਦਸੰਬਰ ਅਜੀਬ ਨਹੀਂ ਆ ਵੀਰੇ ਨਹੀਂ ਆ ਹਰ ਇਧਰ ਮੈਂ ਤੇ ਬੜੇ ਚੋਟੀ ਦੇ ਕੇ ਜਾ ਰਹੇ ਨੇ ਸਾਹਮਣੇ ਅੱਜ ਕਿਉਂਕਿ ਉੱਪਰ ਦੀ ਧਰਤੀ ਹੈ ਪਰ ਸਾਹਮਣੇ ਮੈਂ ਟੱਕ ਰਿਹਾ ਵੀ ਗੱਭਰੂ ਗੋਰੀ ਗਲਤੀ ਕਰ ਗਿਆ ਨੰਬਰ ਜਿਹੜਾ ਹਰ ਰਾਏਪੁਰ ਦੀ ਟੀਮ ਦੇ ਖਾਤੇ ਵਿੱਚ ਜਾ ਜੁੜ ਗਿਆ ਹੈ। ਪਰਹੇਜ ਕਰਨਾ ਪਊਗਾ। 10 7 ਜੋਗੀ 10 ਸ਼ੇਰੂ ਬੜੇ ਤਗੜੇ ਖੇਡ ਰਹੇ ਨੇ 7 ਹਰਜੀਤ ਤੇ ਸੁਰੇਸ਼ ਲੱਗਣ ਗਿਆ ਆਓ ਗੱਲਾਂ ਕਦੇ ਹੋਣਗੀਆਂ ਮੇਰੇ ਮਿੱਤਰੋ ਅਕਤੂਬਰ ਨੂੰ ਖਿਆਲੀ ਵਾਲੇ ਆ ਤੇ 3 ਤਰੀਕ ਆ ਜਿਹੜੀ ਆ ਕੋਟ ਗੁਰੂ ਦੇ ਆ ਆਪਣੇ ਪਿੰਡ ਰੌਣਕਾਂ ਹੋ ਗਿਆ। ਪਹਿਲਾ ਪ੍ਰਾਈਜ 45,000 ਤੇ ਦੂਜਾ ਪ੍ਰਾਈਜ ਵੀਰਾਂ ਨੇ 25,000 ਰੱਖਿਆ ਹੋਇਆ ਹੈ। 8 ਤਰੀਕ ਆ ਜਿਹੜੀ ਆ ਵੱਡੇ ਕੱਪ ਦੀ ਮੇਰੇ ਮਿੱਤਰੋ 8 ਤਰੀਕ ਜਿਹੜੀ ਸ਼ਮਸ਼ਪੁਰ ਦੇ ਆ ਵੱਡੇ ਕੱਪ ਦੀ ਹੋਵੇਗੀ ਹੈ। ਉਸ ਤੋਂ ਬਾਅਦ 14 ਅਕਤੂਬਰ ਨੂੰ ਰੌਣਕਾਂ ਜਿਹੜੀਆਂ ਉਹ ਲੱਗਣਗੀਆਂ ਮੇਰੇ ਮਿੱਤਰੋ ਉਹਨਾਂ ਦੀ ਧਰਤੀ ਤੇ ਹੈ ਤੇ 14 ਨੂੰ ਧੂਰੀ ਮੇਲਾ ਹੈ। ਉਸ ਤੋਂ ਬਾਅਦ 15 ਤਰੀਕ ਆ ਜਿਹੜੀ ਬੂਥਗੜ੍ਹ ਜੱਟਾਂ ਦੇ ਵੱਡੇ 8-10 ਹੋ ਗਏ ਵੀਰੇ 15 ਨੂੰ ਬੂਥਗੜ੍ਹ ਤੇ 22 ਤਰੀਕ ਆ ਜਿਹੜੀ ਮੇਰੇ ਮਿੱਤਰੋ ਵਿਸਤਾਰ ਬਾਂਗਰ ਦੇ ਵੱਡੇ 9-10 ਹੋ ਗਏ 9-10 ਵੀਰੇ ਸੈਮੀ ਆ ਪਹਿਲਾ ਸੈਮੀ ਅਰਸਰ ਮਵਰੇ ਦੂਜਾ ਸੈਮੀ ਰੈਕੋਰਡ ਤੇ ਬਾਬੇ ਲਗਾਣੇ ਦਾ ਵੀਰੇ ਇਹ 9-10 ਹੋ ਗਏ ਜੀ ਸ਼ੌਂਕ ਪਗਾਉਂਦੇ ਨੇ ਦਸਾਂ ਦੀ ਕਿਰਤ ਕਮਾਈ ਹੈ ਇਹ ਖੇਡਾਂ ਉੱਤੇ ਲਾਉਂਦੇ ਨੇ
खरे ठोटे नूं परख इन्हां नूं करदे गल टटका के राजे खेले सज्जे सज्जन दस नौ दस नौ जफियां पा के आओ राजे खेले सज्जे सज्जन अरस याद करदा भाई अरस शर्मा अरस भाई याद करदा तेनूं कनौर वाला बहुत बहुत धन्यवाद भरा है साडी जिंदगी दा माण है हमेशा मोढे नाल मोढा जोड़ के खड़ा भाई साडा अर्श शर्मा कलाहौर वाला जेडे भरा ने कहते मेला मेरे मित्र करवाया ते गल जड़ियां लादियां ते गाने आ कहना जाल ना हेलीकॉप्टर उड़नगे ग्राउंड च वाह भाई वाह वीर साडा कहता भी जल्दी है कैमरे जड़े उड़दे हुए दिखाई देणगे ग्राउंड दे विच गल जड़ियां लग जाणगियां ते गाने माजरा वाले छोटू दा और नाल बहादुरगढ़ दे रवि दा नाल मित्र हां नाल रैसरी है जस्से दा नाल रैसरी है जस्से दा बात बोली नहीं जाती है बात पाई जाती है खीर पीती भी जाती है ते नाले खाई जाती है मंडा सा मारिया जाता है ते पग बन्नी जाती है रैकोट बाबा लदाना हरमन टूर्नामेंट ते स्मार्ट वॉच बहुत बहुत शुक्रिया जी और भरा सा मैं कह रहा हर शर्मा दुनिया तक दी है इधर बहुत वड्डा धन्नवाद है साउंड वाला वीर भरा साडा काफी लंबे टाइम तो कह रहा सी संत जरनैल खालसा साडे पिंडां दे संतां दी गल होण चाहीदी है ते ओ शेर दा गया वीर कहना जे जिक्र होवे है ते गल जिहड़ी वखरी बन जावेगी बहुत बहुत धन्नवाद आ वीर साडे दा दी भावे लीटां खिचदियां सिकंदर ने ते अट करा गया पोस राज होया नहीं किसे तो महाराजे रणजीत वर्गा और कपड़े ला के पट्टा दे थापियां दे बड़िया ने मारिया है रेडर उठिया नहीं भी पाजे दे हरजीत वर्गा रेडबोटा का कहते हैं मैं नामिया हजार मील दे बंदा सतार वक पी के मारदा है ते ग्रेडे दी कित्थों रीस कर लू भाई टराला पैर गाड़दा अफगानी अज भी थर थर कपदे है नाम सुन के हरी सिंह नरुए सरदार दा ते ओनो 53 फुटा की बैग लगना भाई जी ने हाले तक सैमी अपने तरफ तो नोवा कनाडा परे 11 शेरू 9 सुरेश राम गोल जे रूह ना सवाया होवे ना ते कहंदे ढुई भन दंदा जीतदी है ते इंडिया के ट्रैक्टर ता बाहरों बड़े आ गए पर 855 ने जीव कढ़ाइया तूड़ी वाली मशीन दी है और 10 स्पीड 13 स्पीड ते आटो के बड़े चला के देख रहे है नजारा दिता नहीं किसी ने 18 दे गेर वर्गा ते रफरा दे बड़िया बाबिया को नंडियाले वाले पर दबका है नहीं किसी का पिंडरा दे शेर वर्गा दबका है नहीं किसी का पिंडरा दे शेर वर्गा संत जरनैल सिंह दी वड्डी करवाई है ते उन्हां दे नाम ते भी ताली कह के मरवाई है ते भाई यार की मरवाई है
ਔਰ ਸਾਹਮਣੇ ਗੱਲਬਾਤ ਦੇ ਟਿਕਾਣੇ ਆ ਨਾ ਵੀ ਦੱਸ ਅਕਵਾਲ ਸਿੱਧੂ ਓਕੇ ਓਕੇ ਵੀਰੇ ਹੋ ਗਿਆ ਮੁਕਾਬਲਾ ਕਿਉਟੀ ਦਾ ਦਿਲਸਾਦ ਫੋਨ ਚੱਕੀ ਮੜਾ ਹਾਂਜੀ ਆ ਫੋਨ ਚੱਕ ਲਈ ਫਿਰ ਤਾਂ 11 ਨੌ ਸਕੋਰ ਆ ਜੀ ਇਕਬਾਲ ਸਿੱਧੂ ਵੀਰੇ ਕਿਹੜਾ ਪਿੰਡ ਆਪਣਾ ਜੀ ਮਾੜਾ ਇੱਕ ਵਾਰ ਦੱਸ ਦਿਓ ਬਾਈ ਫਿਰ ਜੱਸਾ ਰੈਕੋਰਡ ਨੂੰ ਹਰ ਗਿਆ ਬਾਈ ਰੈਕੋਰਡ ਨੂੰ ਬਾਈ ਕਹਿੰਦਾ 23 ਨੂੰ ਹੀ ਉਡਾ ਦਿਆਂਗੇ ਡਰੋਨ ਵੀ ਆਪਾਂ ਗਰਾਊਂਡ 'ਚ ਕਰਦੀ ਨਾ ਮਾੜਾ ਵਾਹ ਬਾਈ ਵਾਹ ਬਹੁਤ ਵੱਡੇ ਮਾਣ ਵਾਲੀ ਗੱਲ ਆ ਵੱਡੀ ਪ੍ਰਾਪਤੀ ਵੀ ਆ ਓਕੇ ਓਕੇ ਜੀ ਇਕਬਾਲ ਸਿੱਧੂ ਬਰਾੜ ਵੀਰੇ ਅਰਸ਼ ਸ਼ਰਮਾ ਭਰਾਸਾ ਨਾ ਘਨੌਰ ਵਾਲਾ ਕਹਿੰਦਾ ਵੀ 23 ਤਰੀਕ ਨੂੰ ਝਨੇਰ ਦੀ ਧਰਤੀ ਤੇ ਹੈ ਜਿਹੜਾ ਲਾਈਵ ਹੋਵੇਗਾ ਨਾ ਵੀਰੇ ਤੇ ਡਰੋਨ ਰਾਹੀਂ ਹੋਵੇਗਾ ਇੱਕ ਵਾਰੀ ਤਾੜੀ ਮਾਰ ਦੋ ਯਾਰ ਜ਼ੋਰਦਾਰ ਵੀਰ ਸਾਹਿਬ ਕਹਿੰਦਾ ਵੀ ਸ਼ੇਰੇ ਪੰਜਾਬ ਫੈਡਰੇਸ਼ਨ ਵਾਲੀਬਾਲ ਕੱਚੀ ਲਾਈਵ ਪੇ ਤੋਂ ਜਿਹੜਾ ਲਾਈਵ ਹੋਵੇਗਾ ਝਨੇਰ ਦੀ ਧਰਤੀ ਤੇ ਹੈ ਤੇ ਉਹ ਭਰਾ ਸਰਦਾ ਕਹਿੰਦਾ ਡਰੋਨ ਰਾਹੀਂ ਕੀਤਾ ਜਾਣਾ ਹੈ ਉਹ ਗੱਲਾਂ ਜਿਹੜੀਆਂ ਲੱਗ ਜਾਣਗੀਆਂ ਟਿਕਾਣੇ ਹੈ ਇੱਧਰ ਦੱਸ ਪੰਡਤਾ ਕੀ ਕਹਿੰਦਾ ਵਹੀ ਖਾਤਾ ਤੇਰਾ ਸੋਹਣੇ ਵਿਗਾਰ ਦਿਲਸਾਦ 12 ਤੇ ਗੋਨੇ ਵਾਲਾ ਇਕਬਾਲ ਇਕਬਾਲ ਸਿੱਧੂ ਬਰਾ ਇਕਬਾਲ ਗੋਨੇ ਵਾਲਾ ਲਾਈਵ ਆ ਯੂਕੇ ਤੋਂ ਕਹਿੰਦਾ ਜੇ ਜੱਸੀ ਜੱਤ ਜੇ 300 ਪਾਉਂਡ ਠੀਕ ਹੈ ਜੀ ਜੇ ਕੌਣ ਜਿੱਤਦਾ ਜੀ ਜੱਸੀ ਹਰਰਾਏਪੁਰ ਹਰਰਾਏਪੁਰੀ ਦਾ ਜੱਸੀ ਜਿੱਤੂ ਰਹਿੰਦਾ ਤੇ ਇਕਬਾਲ ਯੂਕੇ ਯੂਕੇ ਵਾਲਾ ਵੀਰ ਸਾਡਾ ਕਹਿੰਦਾ ਵੀ ਆਪਾਂ ਕਿੰਨੇ 300 ਪਾਉਂਡ 300 ਪਾਉਂਡ ਦੇਵਾਂਗੇ ਜੀ ਠੀਕ ਹੈ ਬਾਈ ਜੀ ਜਿਹੜੇ ਖਿਡਾਰੀ ਵੀਰਾਂ ਨੇ ਵੀਰੇ ਸਮੁੰਦਰ ਛਕਣਾ ਜੀ ਤਿਆਰ ਹੈ ਬਾਈ ਜੀ ਦੁੱਧ ਦਾ ਲੰਗਰ ਭਰਾਵਾਂ ਨੇ ਦੁੱਧ ਵਾਲ ਰੱਖਿਆ ਜਿਹੜੇ ਖਿਡਾਰੀ ਵੀਰ ਆ ਵੀਰੇ ਉਹ ਕਿਰਪਾ ਕਰਕੇ ਜ਼ਰੂਰ ਦੁੱਧ ਦਾ ਲੰਗਰ ਵੀਰੇ ਛਕ ਲੈਣ ਭਰਾ ਸਾਡੇ ਕਹਿ ਰਹੇ ਨੇ ਤੇਰਾਂ ਨਾ ਹੋ ਗਏ ਵੀਰੇ 13 ਦੀਵਾਨ ਖੇੜਾ 9 ਹਰਰਾਏਪੁਰ ਅਗਲਾ ਮੈਚ ਹਰਰਾ ਆਪਣਾ ਰੈਕੋਰਡ ਤੇ ਬਾਬੇ ਲਗਾਣੇ ਦਾ ਆਉਣਾ ਵੀਰੇ ਹੈਲੋ ਲੈ ਵੀ ਮੈਂ ਵੀ ਬਹੁਤ ਤਕੜੇ ਖੇਡੇ ਜਾ ਰਹੇ ਨੇ ਬਈ ਆਉਂਦਾ ਜੁੰਟੀਆਂ ਦੂੜੀਆਂ ਵਾਲੀਬਾਲ ਦਾ ਪ੍ਰਿੰਸ ਕਹਿੰਦੀ ਆ ਬਾਈ ਜਸਵੀਰ ਹੋਣਾ ਦੇ ਨਾਲ ਆਓ ਕਹਿੰਦੇ ਦੂੜੀਆਂ ਰਿਸ਼ਤੇਦਾਰੀਆਂ ਪਿਆਰ ਬੜਾ ਅੱਜ ਕਹਿੰਦੇ ਚੇਚੇ ਦਰ ਤੇ ਆਇਆ ਹੋਇਆ ਦਿਲੋਂ ਮੈਂ ਧੰਨਵਾਦ ਕਰਦਾ ਬਈ ਵਾਲੀ ਜੁੰਟੀ ਦਾ ਵੀ ਹੈ ਭਰਾ ਸਾਡੇ ਜਸਵੀਰ ਹੋਣਾ ਅੱਜ ਕਹਿੰਦੇ ਟੀਮ ਤਿਆਰ ਕੀਤੀ ਹੈ ਬਈ ਵਾਲੀ 9-13 ਨੇ ਜੀ 9-13 ਕਿਉਂਕਿ ਪਿਆਰ ਵੀਰ ਸਾਹਿਬ ਕਹਿੰਦਾ ਵੀ ਫਾਈਨਲ ਆਪਾਂ ਕਰਵਾ ਕੇ ਫੇਰ ਜਾਣਾ ਹੈ ਪਿਆਰ ਬਣਾ ਹੈ ਦੇਖੋ ਮੈਂ ਧੰਨਵਾਦ ਕਰਦਾ ਵੀਰ ਸਾਹਿਬ ਦੇ ਨਾਲ ਦੋਹੀਆਂ ਰਿਸ਼ਤੇਦਾਰੀਆਂ ਜਸਵੀਰ ਮਾਨ ਦੇ ਨਾਲ ਵੱਡੀਆਂ ਰਿਸ਼ਤੇਦਾਰੀਆਂ ਹੈ ਇਹ 10-13 ਆ ਗਏ ਵੀਰੇ ਦੀਵਾਨ ਖੇੜੇ ਵਾਲਾ ਕਹਿੰਦੇ ਗਲਤੀ ਕਰ ਗਿਆ ਹੈ ਬੜਾ ਸੋਹਣਾ ਮੈਚ ਹੈ ਵਾਗਾ ਦਾ ਇਲਾਕਾ ਦੀਵਾਨ ਖੇੜਾ ਬਹੁਤ ਸੋਹਣਾ ਮੁਕਾਬਲਾ ਦੂਜੇ ਪਾਸੇ ਗੋਲੀਆਂ ਨੇ ਜੀ ਬੁੱਕਰ ਦੇ ਵਿੱਚ ਕਹਿੰਦੇ ਹਰ ਪਰ ਪਿੰਡ ਹੈ ਮੁੰਡਿਆਂ ਦਾ ਮਾਣ ਕਰਦਾ ਹੈ ਭਲਾਡੇ ਵਾਲੀ ਆ ਲੰਬੂ ਮੁੰਡਿਆਂ ਦੀ ਖੇਡ ਤੇ ਮੱਖਣ ਵਰਗੇ ਮੁੰਡੇ ਖੇਡ ਰਹੇ ਹੈ ਕਦੇ ਕਾਊ ਦੀ ਚਰਚਾ ਰਹੀ ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਸਰਕਾਰੀ ਅਰਜਾਂ ਦੀਆਂ ਸਹੀ ਆ ਸਹੀ ਆ ਕੋਈ ਸ਼ੱਕ ਨਹੀਂ ਬਈ ਮੈਚ ਐਂਡ ਹੋ ਗਿਆ ਐਂਡ ਹੋ ਰਿਹਾ ਹੈ ਇਹ ਤੋਂ ਬਾਅਦ ਦੂਜਾ ਸੈਮੀ ਹੋਵੇਗਾ ਦੂਜੇ ਸੈਮੀ ਦੀਆਂ ਟੀਮਾਂ ਵੀ ਆਪਣੀ ਤਿਆਰੀ ਰੱਖਣਗੀਆਂ ਦੋ ਮੈਚ ਆਪਣੇ ਕੋਲ ਥੋੜੀ ਡਿਊਟੀ ਆਪਣੀ ਉਧਰ ਦੀ ਦੇਖਦੇ ਇੱਧਰ ਹੁੰਦੀ ਸ਼ੁਰੂ ਤੋਂ ਨਾ ਲਾਈਵ ਦੀ ਵੀ ਲਾਟ ਪਰਵਾਦੇ ਆਪਾਂ ਲਾਟ ਅਰਸ ਹਾਂਜੀ ਖੜਾਈ ਹੈ ਗੰਨਾ ਰਸ ਨਹੀਂ ਦਿੰਦਾ ਜੇਕਰ ਨਾਲ ਆਗ ਨਾ ਹੋਵੇ ਗੱਲਾਂ ਜ਼ੋਰ ਨਹੀਂ ਕੰਮ ਕਰਦਾ ਅੱਜ ਤਾਂ ਆਪਦਾ ਹੀ ਰਿਕਾਰਡ ਤੋੜ ਦੇਣਾ ਜਿਸ ਹਿਸਾਬ ਨਾਲ ਮੈਚ ਲੱਗਿਆ ਸੀ ਬਈ ਯਾਰਾ ਨਾ ਹੋਵੇ ਬੜੀ ਚੁਸਤੀ ਬੜੀ ਫੁਰਤੀ ਦੇ ਨਾਲ ਮੁੰਡੇ ਨੇ ਨੰਬਰ ਜੋੜ ਦਿੱਤਾ ਹੈ ਆਹ ਕਹਿੰਦੇ ਇੰਜਣ ਹੈ ਦੀਵਾਨ ਖੇੜੇ ਦੀ ਟੀਮ ਦਾ ਜਿਹੜਾ ਹੁਣ ਸਰਵੇ ਕਰਦਾ ਹੈ ਬੜਾ ਪੁਰਾਣਾ ਖਿਡਾਰੀ ਹੈ ਇਹ ਰਾਜੂ ਹੈ ਆਪਣਾ ਮੈਚ ਫਿਰ ਉੱਧਰ ਸੀ ਡਿਊਟੀ ਆਪਣੀ ਅਰਸ ਦੂਜੇ ਗਰਾਊਂਡ ਤੇ ਹੀ 2 ਨੰਬਰ ਤੇ ਬਈ ਜਦੋਂ ਉਧਰੋਂ ਮੈਚ ਨਿਪੜੇ ਫੇਰ ਆਪਾਂ ਇੱਧਰ ਆਏ ਆ ਉੱਠ ਕੇ ਅਰਸ ਬਈ ਗੱਲ ਹੋਈ ਬਹੁਤ ਸੋਹਣਾ ਮੈਚ ਆਪਣਾ ਜਿਹੜਾ ਸੀ ਆ ਨਾ ਲਾਈਵ ਉੱਧਰ ਡਿਊਟੀ ਸੀ ਆਪਣੀ ਉਹਦਾ ਆਪਾਂ ਵੈਸੇ ਇੱਧਰ ਕੈਮਰਾ ਇੱਕ ਲਾਤਾ ਸੀ ਮੁੰਡੇ ਨੂੰ ਖੜਾਦਾ ਸੀ ਇੱਧਰ ਬਈ
ਉਹਦਾ ਨੈਟਵਰਕ ਨਹੀਂ ਦੂਜੇ ਫੋਨ ਦਾ ਆਪਣੇ ਵਾਲੇ ਦੀ ਹੋਇਆ ਸੀ ਹਰੀ ਆਪਣੇ ਵਾਲੇ ਤੇ ਸਾਹਮਣੇ ਕਹਿੰਦੇ ਮੁੰਡਿਆਂ ਨੇ ਲੀਡ ਜਿਹੜੀ ਬਣਾ ਲਈ ਹੈ ਸੈਂਟਰ ਜੀ ਕਹਿੰਦੇ ਹਰ ਰਾਏਪੁਰ ਵਾਲਾ ਆਓ ਮੱਖਣ ਆ ਗਿਆ ਚੁੱਪ ਮੈਂ ਵੀ ਦਸੌਂਦੀਏ ਵਾਲਿਆ ਇੱਕ ਅੱਧੀ ਲਾ ਲਿਆ ਕੋਈ ਤਗੜੀ ਜੀ ਬਾਲ ਤੇ ਲੋਕਾਂ ਨੇ ਗੱਲਾਂ ਕਰਨੀਆਂ ਵੀ ਮੁੰਡੇ ਮਾਨਸਾ ਵਾਲੇ ਹਾਂ ਹਾਂ ਹਾਰਸ ਹਾਂ ਵੀਰੇ ਰਾਮ ਕੋਟਲਾ ਸ੍ਰੇਸ਼ ਇੱਕ ਹੋਰ ਨੰਬਰ ਜੋੜ ਗਿਆ ਵੀਰੇ ਰਾਮ ਕੋਟੀਆ ਕੱਲੇ ਬਾਲ ਹੀ ਵਧਾਏ ਜਾਂਦੇ ਮੇਰੀਏ ਬੰਦੇ ਵੀ ਵਧਾਏ ਬਣੇ ਹੈ ਬਹੁਤ ਸੋਹਣੇ ਮੈਚ ਕਿਤੇ ਜਾ ਰਹੇ ਹੈ ਉੱਧਰ ਸਾਡੇ ਵੀਰ ਕਹਿੰਦੇ ਆ ਵੀ ਜਨਵਰੀ ਮਹੀਨੇ ਦੇ ਵਿੱਚ ਆਪਾਂ ਟਰੈਕਟਰ ਟੋਚਣ ਮੁਕਾਬਲੇ ਜਿਹੜੇ ਕਰਾਉਣੇ ਹੈ ਕਿਉਂਕਿ ਟਰੈਕਟਰ ਟੋਚਣਾ ਦਾ ਜਿਹੜਾ ਵੱਖਰਾ ਸ਼ੌਂਕ ਹੈ ਯੱਤ ਵੀ ਸਕੀਨ ਮੁੱਢ ਤੋਂ ਕਦੇ ਗੱਲਾਂ ਟਰੈਕਟਰ ਟੋਚਣਾ ਦੀਆਂ ਹੁੰਦੀਆਂ ਹੈ ਰਿਸ਼ੂ ਸਿੱਧੂ ਆ ਸਾਡਾ ਭਰਾ ਨਾਲ ਬਿੰਦੀ ਸਿੱਧੂ ਤੇ ਨਾਲ ਗੁਰਪ੍ਰੀਤ ਸਿੱਧੂ ਸਿੱਧੂਆਂ ਦੇ ਮੁੰਡੇ ਗੱਲਾਂ ਕਰਦੇ ਹੈ ਵੱਡੀਆਂ ਨਾਲ ਮਣੀ ਨਾਲ ਸਾਡਾ ਪਰਸਪਾਲ ਢਿੱਲੋ ਹੈ ਢਿੱਲੋ ਗੋਲੀ ਚੱਲਦੀ ਰਹਿੰਦੀ ਪੈਨ ਪੜਾਕੇ ਵੇ ਜਨਵਰੀ ਚ ਕਹਿੰਦੇ ਟਰੈਕਟਰਾਂ ਦੇ ਟੋਚਣਾ ਦੇ ਪੜਾਕੇ ਪੈਣੇ ਹੈ ਅੱਗ ਨਿਕਲਣੀ ਹੈ ਤੇ ਟੋਚਣਾ ਦੀ ਸਕੀਮ ਵੀ ਜ਼ਰੂਰ ਪੁੱਜਿਓ ਜਨਵਰੀ ਮਹੀਨੇ ਇਸੇ ਗਰਾਊਂਡ ਦੇ ਵਿੱਚ ਟਰੈਕਟਰ ਟੋਚਣਾ ਦੇ ਮੁਕਾਬਲੇ ਹੋਣਗੇ ਉੱਪਲੀ ਨਗਰ ਦੇ ਵਿੱਚ ਰਿਸ਼ੂ ਸਿੱਧੂ ਸਾਡਾ ਵੀਰ ਪਿੰਡੀ ਸਿੱਧੂ ਗੁਰਪ੍ਰੀਤ ਸਿੱਧੂ ਮਣੀ ਢਿੱਲੋ ਤੇ ਤਸਪਾਲ ਢਿੱਲੋ ਵਰਗੇ ਸੱਦੇ ਦਿੰਦੇ ਆ ਸਾਰੀ ਮਿੱਤਰ ਮੰਡਲੀ ਵੀ ਜਨਵਰੀ ਮਹੀਨੇ ਦੇ ਵਿੱਚ ਡੇਟਾ ਆਪਾਂ ਰੱਖਾਂਗੇ ਜਿੱਥੇ ਦੁਨੀਆਂ ਦੇ ਵੱਡੇ ਵੱਡੇ ਟਰੈਕਟਰ ਆ ਜਾਣਗੇ ਗੱਲਾਂ ਵੱਖਰੀਆਂ ਹੋਣਗੀਆਂ ਮੇਲਾ ਭਾਜਪਾ ਦੇ ਖੇਡਿਆ ਜਾ ਰਿਹਾ ਹੈ ਉਧਰ ਗੋਗੀ ਗੁੱਟਰ ਜੀ ਸਾਡੇ ਤੜਕੇ ਤੋਂ ਲੈ ਕੇ ਬਹੁਤ ਵੱਡੀਆਂ ਸਵਾਨਾ ਸਾਡੇ ਬਾਈ ਦੀਆਂ ਤੇ ਲੰਗਰ ਵੀ ਗੁੱਟਰ ਬਹੁਤ ਪਿਆਰਾ ਵੀਰ ਹੈ ਸਾਡਾ ਵੱਡੇ ਮਾਣ ਵੱਡੇ ਪਿਆਰ ਇਹਨਾਂ ਖਿਡਾਰੀਆਂ ਦੇ ਕਰਦਾ ਹਰ ਸਾਲ ਦੀ ਤਰ੍ਹਾਂ ਉਹ ਵੀ ਭਰਾ ਜੋ ਚੇਤੇ ਤੌਰ ਤੇ ਆਇਆ ਹੋਇਆ ਹੈ ਗੋਗੀ ਗੁੱਟਰ ਦਾ ਵੱਡਾ ਧੰਨਵਾਦ ਜਸਵੀਰ ਮਾਨਗੜੀ ਉਹ ਕਹਿ ਰਹੇ ਨੇ ਵੀ ਜੇਕਰ ਸੁਧੀਰ ਔਰ ਸ਼ੇਰੂ ਕਿਸੇ ਖਿਡਾਰੀ ਦੇ ਗੁੱਟਾਂ ਤੇ ਬਾਲ ਖੜੀ ਕਰ ਦਿੰਦੇ ਆ ਬਾਲ ਪੁਆਇੰਟ ਬਾਲ ਕਿਸੇ ਦੇ ਗੁੱਟਾਂ ਤੇ ਖੜੀ ਕਰਕੇ ਪੁਆਇੰਟ ਜੋੜਨਗੇ ਆਪਣੀ ਟੀਮ ਦੇ ਲਈ ਤੇ ਇੱਕ ਇੱਕ 100 ਦੇ ਨਾਲ ਮਾਣ ਵੱਡੇ ਕੀਤੇ ਜਾਣਗੇ ਉਧਰੋਂ ਰਾਮਕੋਟ ਵਾਲਾ ਜੇ ਸੁਰੇਸ਼ ਸ਼ੇਰੂ ਜਾਂ ਸੁਧੀਰ ਦੇ ਗੁੱਟਾਂ ਤੇ ਬਾਲ ਖੜੀ ਕਰਦਾ ਤਾਂ ਇਹ ਵੀਰ ਦੇ ਲਈ ਇੱਕ 100 ਦੇ ਜਿਹੜੇ ਮਾਣ ਉਹ ਵੱਡੇ ਕਰ ਦਿੱਤੇ ਜਾਣਗੇ ਵੀ ਮਾਣ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ ਹੈ ਅੱਜ ਥੱਲੇ ਗੱਡੀਆਂ ਤੇ ਕਦੇ ਸੀਗੇ ਰੱਛੇ ਹੈ ਬਈ ਸਾਡੀ ਮਿਹਨਤ ਨੂੰ ਫਲ ਲੱਗਾ ਦੇਖ ਕੇ ਹੈ ਕਿਉਂ ਜੁਗਲਾਂ ਦੇ ਨਾਗ ਲੜਦੇ ਆ ਉਹ ਸਾਨੂੰ ਰੱਬ ਨੇ ਤਰੱਕੀਆਂ ਦਿੱਤੀਆਂ ਸ਼ਰੀਕਾਂ ਦੇ ਕਿਉਂ ਦਿਲ ਸੜਦੇ ਆ ਬਈ ਸਾਨੂੰ ਰੱਬ ਨੇ ਤਰੱਕੀਆਂ ਦਿੱਤੀਆਂ ਸ਼ਰੀਕਾਂ ਦੇ ਕਿਉਂ ਦਿਲ ਸੜਦੇ ਸੋਹਣਿਆ ਕਹਿੰਦੇ ਦੀਵਾਨ ਖੇੜੇ ਦੀ ਟੀਮ ਦੇ ਲਈ ਕਹਿੰਦੇ ਜੈਬ ਢਾਕਾ ਲੰਮਾ ਸਮਾਂ ਖੇਡਿਆ ਹੈ ਢਾਕੇ ਨੇ ਦੁਨੀਆਂ ਬਣਾਈ ਹੈ ਬੱਬੂ ਪੰਡਿਤ ਦੇ ਨਾਲ ਖੇਡਦਿਆ ਰਾਜੂ ਵਰਗਿਆਂ ਦੇ ਨਾਲ ਖੇਡਿਆ ਹੈ ਆਓ ਸਾਹਮਣੇ ਅੱਜ ਇੱਧਰ ਮੈਂ ਦੇਖਦਾ ਵੀ ਢਾਕੇ ਦਾ ਪੇਂਡੂ ਸੁਰੇਸ਼ ਰਾਮ ਕੋਟੀਆ ਖੇਡ ਰਿਹਾ ਹੈ ਦੋਨੋਂ ਇੱਕੋ ਇਲਾਕੇ ਦੇ ਖਿਡਾਰੀ ਹੈ ਬਹੁਤ ਵਧੀਆ ਮੈਚ ਸਹਿਤ ਅਲੀ ਵਰਗੇ ਮੁੰਡੇ ਖੇਡ ਰਹੇ ਹੈ ਬੜੀ ਵਧੀਆ ਟੀਮ ਹੈ ਨਿੱਟ ਤੇ ਕਹਿੰਦੇ ਗੋਰਾ ਖੇਡਦਾ ਹੈ ਫੀਤਾ ਫੀਤਾ ਗੁਲਾਬ ਸਾਡਾ ਨਿੱਕਾ ਜਿਹਾ ਦੀਵਾਨ ਖੇੜਿਆ ਨੇ ਕਹਿੰਦੇ ਬੜਾ ਪਿਆਰ ਦਿੱਤਾ ਦਾਸ ਨੂੰ ਹੈਪੀ ਵਰਗੇ ਮੈਣੀ ਵਰਗੇ ਸਾਰੇ ਸਤਿਕਾਰਯੋਗ ਵੀਰ ਹੈ ਜ਼ਿੰਦਗੀ ਦੇ ਬਹੁਤ ਸੋਹਣਾ ਮੈਚ ਇੱਕ ਨੰਬਰ ਦੀ ਖੇਡ ਬਾਕੀ ਹੈ ਬਾਬਾ ਲੁਧਿਆਣਾ ਤੇ ਰਾਏਕੋਟ ਦੀਆਂ ਟੀਮਾਂ ਦੂਜੇ ਸੈਮੀ ਦੇ ਲਈ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆਓ ਬਾਬਾ ਲੁਧਿਆਣਾ ਇਸ ਮੁਕਾਬਲੇ ਦੇ ਵਿੱਚ ਦੀਵਾਨ ਤਾੜੀ ਮਾਰੇ ਯਾਰ ਮੁੰਡਿਆਂ ਦੇ ਕਹਿੰਦੇ ਲੋਕ ਬਾਕੀ ਮੁੰਡਿਆਂ ਨੇ ਦਾਅਵੇਦਾਰੀ ਫਾਈਨਲ ਚ ਪ੍ਰਵੇਸ਼ ਕਰ ਗਿਆ